हर मेरी ना तुम डोलहो ना हम गिरते रख लीनी हर मेरी सुकहो टल गुर सेवी अहनिस सहज सुभाए दर्शन परसे गुरु कै जन्म मरण दुख होवे सिफत खसम दी नूर अरसों कुरसों चटी खुद डिठे सच्चे पातशाह बल जन्म जन्म दी कटी सज्जन सच्चा पातशाह सिरसा दसाहो जिस पास बैठिया सोही सबना दावे साहो सतनाम श्री वाहे गुरु साहेब जी सोरठ महला पंजवा खोजत खोजत खोज बिचारेओ राम नाम तत् सारा किल बिख काटे निमख अराध्या गुरमुख पार उतारा खोजत खोजत खोज बिचारेओ राम नाम तत् सारा किल बिख काटे निमख अराध्या गुरमुख पार उतारा हर रस पीवहो पुरख ज्ञानी सुन सुन महा तृप्त मन पावे साधु अमृत बानी रहाओ मुकत भुगत जुगत सच पाइए सर्व सुखा का दाता अपने दास को भगत दान देवे पूरन पुरख विधाता श्रवणी सुनिए रसना गाइए हिरदा त्याइया सोई कारण कारण समरथ स्वामी जाते वृथा ना कोई वड्डा भाग रतन जन्म पाया करो कृपा किरपाला साध संग नानक गुण गावे सिमर सदा गोपाला
वड्डै भाग रतन जन्म पाया, करहु कृपा किरपाला, साध संग नानक गुण गावे, सिमरे सदा गोपाला। वाहे गुरु जी का खालसा, वाहे गुरु जी की फतेह। फतत पावन भगत वशल, करुणा निदान कोट ब्रह्मंडा दे मालक, साहेब कमाल पीरान पीर मीरान मीर, वाली कुल आलम सर्वरे कायनात, दशाही पातशाहियों की आत्मक जोत, धन धन साहिब श्री गुरु ग्रंथ साहिब महाराज जी दी पावन पवित्र हजूरी अंदर, गुरद्वारा मंजी साहिब दीवान हाल विखे, जो नित दी मर्यादा अनुसार सुंदर दीवान सजदे हन, इन्हां सजे हुए दीवाना अंदर आप संगतां जो सचखंड श्री हरिमंदर साहिब जी तो सतगुरु साहिब प्रकाशमान हो के मुख वाक दी दात बख्शदे हन, उस दी विचार सरवण करन वास्ते एकत्र हुंदे हो, सो आओ सतगुरु कृपा करन रहमत करन जो पावन पवित्र मुख वाक दी दात सतगुरां ने साडे कलजुगी जीवां दे उधार वास्ते बख्शिश कीती है, मन बिरतियां एकागर करिए, सतगुरां दे चरणां विच ध्यान धरिए, बेनती करिए सतगुरु कृपा करो, अपना मेहर भरिया हथ रख के आप ही इस पावन शब्द दी विचार करवा लैणी। सो आओ विचार दी आरंभता तो पहला समुचियां संगतां एक वार करो रसना नूं पवित्र, प्रेम सत्कार सहित उच्चारण करो जी सतनाम श्री वाहे गुरु साहिब जी। सतनाम श्री वाहे गुरु साहिब जी। सोरठ महला पंजवा, तारन गगन नव खंड मह जोत, सव रूपी रहे उपार, पान मथुरा कछ भेद नहीं, गुर अर्जन प्रतख हर, ऐसे प्रतख हरि दे स्वरूप, शहीदां दे सरताज, धन गुरु श्री गुरु अर्जुन देव पातशाह महाराज जी दा बख्शिश कीता होया ए पावन शब्द 611 अंग दे उत्ते अंकित है, सोरठ राग है, धन गुरु श्री गुरु अर्जुन देव पातशाह जी बख्शिश करदे हन। खोजत खोजत खोज बिचारियो, सतगुरां ने शब्द दी आरंभता ते खोज दी गल कीती है, दुनिया दे अंदर हरेक मनुख दे मन दे अंदर ये इच्छा हुंदी है कि मैं कोई ना कोई खोज करां, ते वो खोज करन जद लगदा है, खोजदा खोजदा एक दिन उस चीज़ दी प्राप्ति कर लैंदा है जिस दी खोज उसने आरंभ कीती हुंदी है। पर आपां विचार करिए, जे बंदा धनवान बनना चाहुंदा है ते वो धन दी प्राप्ति लई कोई वधिया कारोबार खोजदा है, फिर वो वधिया कारोबार प्राप्त करके चाहुंदा है कि मैनू इन्ना क धन मिले मेरियां आउण वालियां पुश्तां आनंद माण सकण। पर याद रखना
ਇਹ ਧਨ ਦੀ ਖੋਜ ਵੀ ਕਰਨ ਵਾਲਾ ਬੰਦਾ ਸੰਸਾਰ ਤੋਂ ਨਿਰਾਸ਼ ਹੋ ਕੇ ਚਲਾ ਜਾਂਦਾ ਹੈ। ਵੱਡੇ ਵੱਡੇ ਲੋਕ ਜਿਹੜੇ ਨੇ ਖੋਜੀ ਨੇ, ਕੋਈ ਰਤਨਾਂ ਦੀ ਖੋਜ ਕਰਦਾ ਹੈ, ਕੋਈ ਹੀਰਿਆਂ ਦੀ ਖੋਜ ਕਰਦਾ ਹੈ, ਕੋਈ ਮਾਣਕਾਂ ਦੀ ਖੋਜ ਕਰਦਾ ਹੈ। ਠੀਕ ਹੈ, ਖੋਜ ਕਰਨ ਦੇ ਨਾਲ ਇਹ ਚੀਜ਼ਾਂ ਦੀ ਪ੍ਰਾਪਤੀ ਤਾਂ ਹੋ ਜਾਂਦੀ ਹੈ, ਪਰ ਇੱਕ ਦਿਨ ਸੰਸਾਰ ਤੋਂ ਜੀਵ ਨੂੰ ਨਿਰਾਸ਼ ਹੋ ਕੇ ਜਾਣਾ ਪੈਂਦਾ ਹੈ, ਕਿਉਂਕਿ ਬੰਦੇ ਦੀ ਖੋਜ ਕਦੇ ਵੀ ਪੂਰੀ ਨਹੀਂ ਹੁੰਦੀ। ਭਾਈ ਗੁਰਦਾਸ ਜੀ ਨੇ ਬੜਾ ਸੁੰਦਰ ਜ਼ਿਕਰ ਕੀਤਾ ਹੈ, ਭਾਈ ਸਾਹਿਬ ਜੀ ਬਖਸ਼ਿਸ਼ ਕਰਦੇ ਹਨ ਕਿ ਜੈਸੇ ਤੂੰ ਸਕਲ ਨਿਧ ਪੂਰਨ ਸਮੁੰਦਰ ਵਿਖੈ ਹੰਸ ਮਰਜੀਵਾ ਨਿਹਚੈ ਪ੍ਰਸਾਦ ਪਾਵਈ। ਭਾਈ ਸਾਹਿਬ ਜੀ ਨੇ ਇਸ ਸ਼ਬਦ ਦੇ ਅੰਦਰ ਤਿੰਨ ਪ੍ਰਮਾਣ ਦਿੱਤੇ ਨੇ ਕਿ ਜਿਸ ਤਰ੍ਹਾਂ ਉਹ ਕਹਿਣ ਲੱਗੇ ਸਮੁੰਦਰ ਦੇ ਅੰਦਰ ਬਹੁਤ ਨਿਧੀਆਂ ਖਜ਼ਾਨੇ ਨੇ, ਪਰ ਉਸ ਦੀ ਪ੍ਰਾਪਤੀ ਕੌਣ ਕਰਦਾ ਹੈ? ਹੰਸ ਮਰਜੀਵਾ ਨਿਹਚੈ ਪ੍ਰਸਾਦ ਪਾਵਈ, ਜਿਹੜਾ ਹੰਸ ਹੈ, ਅਤੇ ਜਾਂ ਫਿਰ ਉਹ ਗੋਤਾਖੋਰ ਜਿਹੜਾ ਮਰ ਜੀਵਾ ਹੈ, ਉਹ ਸਮੁੰਦਰ ਦੀਆਂ ਗਹਿਰਾਈਆਂ ਦੀ ਤਲ 'ਤੇ ਉਤਰ ਕੇ ਅਤੇ ਸਮੁੰਦਰ ਦੇ ਵਿੱਚ ਜਿਹੜੇ ਖਜ਼ਾਨੇ ਨੇ ਉਹ ਕੱਢ ਕੇ ਬਾਹਰ ਲਿਆਉਂਦਾ ਹੈ। ਦੂਜਾ ਪ੍ਰਮਾਣ ਭਾਈ ਸਾਹਿਬ ਜੀ ਨੇ ਦਿੱਤਾ, ਜੈਸੇ ਪਰਬਤ ਹੀਰਾ ਮਾਣਕ ਪਾਰਸ ਸਿੱਧ ਖਨਵਾਰਾ ਖਨ ਜਗ ਵਿਖੈ ਪ੍ਰਗਟਾਵਈ। ਕਹਿਣ ਲੱਗੇ ਜਿਸ ਤਰ੍ਹਾਂ ਪਰਬਤ ਦੇ ਅੰਦਰ ਮਾਣਕ ਵੀ ਨੇ, ਪਾਰਸ ਵੀ ਨੇ, ਅਤੇ ਇਸੇ ਤਰ੍ਹਾਂ ਜੈਸੇ ਪਰਬਤ ਹੀਰਾ ਮਾਣਕ ਪਾਰਸ ਸਿੱਧ, ਹੀਰੇ ਵੀ ਨੇ, ਮਾਣਕ ਵੀ ਨੇ, ਪਾਰਸ ਵੀ ਨੇ, ਪਰ ਇਹਦੀ ਪ੍ਰਾਪਤੀ ਸਿੱਧ ਲੋਕ ਜਿਹੜੇ ਪਰਬਤਾਂ 'ਤੇ ਰਹਿਣ ਵਾਲੇ ਨੇ, ਅਤੇ ਜਾਂ ਫਿਰ ਖਨ ਵਾਰਾ ਖਨ ਜਗ ਵਿਖੇ ਪ੍ਰਗਟਾਵਈ, ਜਿਹੜੇ ਖੋਜੀ ਲੋਕ ਨੇ, ਪਹਾੜ ਦੀਆਂ ਖਾਨਾਂ ਖੋਦਣ ਵਾਲੇ, ਉਹਨਾਂ ਨੂੰ ਇਸ ਦੀ ਪ੍ਰਾਪਤੀ ਹੁੰਦੀ। ਤੀਜਾ ਪ੍ਰਮਾਣ ਭਾਈ ਸਾਹਿਬ ਜੀ ਦਿੰਦੇ ਨੇ, ਜੈਸੇ ਬਨ ਵਿਖੈ ਮਲਿਆਗਰ ਸੌਦਾ ਕਪੂਰ। ਕਹਿਣ ਲੱਗੇ ਕਿ ਜਿਸ ਤਰ੍ਹਾਂ ਜੰਗਲ ਦੇ ਵਿੱਚ ਚੰਦਨ ਵੀ ਹੈ, ਕਪੂਰ ਵੀ ਹੈ, ਪਰ ਇਸ ਦੀ ਪ੍ਰਾਪਤੀ ਕੌਣ ਕਰਦਾ ਹੈ? ਸੋਧ ਕੈ ਸੁਭਾਸੀ ਸੁਭਾਸ ਬਹਿਸਾਵਈ। ਇਸ ਦੀ ਪ੍ਰਾਪਤੀ ਉਹ ਕਰਦਾ ਹੈ ਕਿ ਜਿਸ ਨੂੰ ਸੁਗੰਧੀ ਦੀ ਪਰਖ ਹੈ। ਨਹੀਂ ਤਾਂ ਆਮ ਲੋਕ ਜੰਗਲਾਂ ਦੀ ਸੈਰ ਨੂੰ ਜਾਂਦੇ ਹੀ ਨੇ, ਉਹਨਾਂ ਨੂੰ ਚੰਦਨ ਦੀ ਪ੍ਰਾਪਤੀ ਜਾਂ ਕਹਿ ਲਵੋ ਕਪੂਰ ਦੀ ਪ੍ਰਾਪਤੀ ਨਹੀਂ ਹੁੰਦੀ, ਕਿਉਂਕਿ ਉਹ ਪਾਰਖੂ ਨਹੀਂ ਨੇ, ਉਹਨਾਂ ਨੂੰ ਸੁਗੰਧੀ ਦੀ ਪਹਿਚਾਣ ਨਹੀਂ। ਇਸ ਦੀ ਪ੍ਰਾਪਤੀ ਉਹ ਹੀ ਕਰ ਸਕਦਾ ਹੈ ਜਿਸ ਨੂੰ ਸੁਗੰਧੀ ਦੀ ਪਹਿਚਾਣ ਹੈ। ਸੋਧ ਕੈ ਸੁਭਾਸੀ ਸੁਭਾਸ ਬਹਿਸਾਵਈ, ਉਹ ਦੁਨੀਆਂ ਦੇ ਵਿੱਚ ਸੁਗੰਧੀਆਂ ਪ੍ਰਗਟ ਕਰ ਦਿੰਦੇ। ਸਮਝਿਓ ਗੁਰਮੁਖੋ, ਤਿੰਨ ਪ੍ਰਮਾਣ ਭਾਈ ਗੁਰਦਾਸ ਜੀ ਨੇ ਦਿੱਤੇ ਨੇ। ਅਖੀਰ ਉਹ ਸਮਝਾਉਣਾ ਕੀ ਚਾਹੁੰਦੇ ਨੇ, ਯਤਨ ਕਰੀਏ। ਪਹਿਲਾਂ ਉਹਨਾਂ ਨੇ ਪ੍ਰਮਾਣ ਦਿੱਤਾ ਹੈ ਕਿ ਜਿਸ ਤਰ੍ਹਾਂ ਸਮੁੰਦਰ ਦੇ ਵਿੱਚ ਸਾਰੇ ਪਦਾਰਥ ਨੇ, ਖਜ਼ਾਨੇ ਨੇ, ਉਹਨਾਂ ਦੀ ਪ੍ਰਾਪਤੀ ਹੰਸ ਜਾਂ ਗੋਤਾਖੋਰੀ ਕਰ ਸਕਦੇ ਨੇ। ਦੂਜਾ ਪ੍ਰਮਾਣ ਭਾਈ ਸਾਹਿਬ ਜੀ ਨੇ ਦਿੱਤਾ ਕਿ ਪਰਬਤਾਂ ਦੇ ਉੱਤੇ ਹੀਰੇ ਬੜੇ ਨੇ, ਮਾਣਕ ਬੜੇ ਨੇ, ਪਾਰਸ ਬੜੇ ਨੇ, ਪਰ ਉਹਨਾਂ ਨੂੰ ਪ੍ਰਾਪਤ ਕੌਣ ਕਰਦਾ ਹੈ? ਜਿਹੜਾ ਉਹਨਾਂ ਦਾ ਖੋਜੀ ਹੈ ਜਾਂ ਸਿੱਧ ਲੋਕ, ਅਤੇ ਜਾਂ ਜਿਹੜੇ ਪਹਾੜ ਦੇ ਵਿੱਚ ਖਾਨਾ ਖੋਦਦੇ ਨੇ, ਉਹਨਾਂ ਵਿੱਚੋਂ ਵੀ ਜਿਹੜੇ ਖੋਜੀ ਨੇ, ਉਹ ਪ੍ਰਾਪਤ ਕਰਕੇ ਦੁਨੀਆਂ ਦੇ ਵਿੱਚ ਇਹ ਹੀਰੇ ਮਾਣਕ ਪਾਰਸ ਪ੍ਰਗਟ ਕਰ ਦਿੰਦੇ ਨੇ। ਤੀਜਾ ਪ੍ਰਮਾਣ ਭਾਈ ਸਾਹਿਬ ਜੀ ਦੇ ਕੇ ਸਮਝਾਉਂਦੇ ਨੇ ਕਿ ਇਸੇ ਤਰ੍ਹਾਂ ਜੰਗਲ ਦੇ ਵਿੱਚ ਤੇ ਚੰਦਨ ਵੀ ਹੈ, ਪਾਰਸ ਵਾਹਿਗੁਰੂ ਕਪੂਰ ਵੀ ਹੈ, ਪਰ ਇਸ ਦੀ ਪ੍ਰਾਪਤੀ ਕਿਹਨੂੰ ਹੋਈ? ਜਿਹੜਾ ਸੁਗੰਧੀ ਦਾ ਪਾਰਖੂ ਹੈ। ਤਿੰਨ ਪ੍ਰਮਾਣ ਭਾਈ ਸਾਹਿਬ ਜੀ ਨੇ ਦੇ ਕੇ ਸਮਝਾਇਆ, ਤੈਸੇ ਗੁਰਬਾਣੀ ਵਿਖੈ ਸਕਲ ਪਦਾਰਥ ਹੈ, ਜੋਈ ਜੋਈ ਖੋਜੈ ਸੋਈ ਸੋਈ ਨਿਪ ਜਾਵਈ। ਭਾਈ ਸਾਹਿਬ ਜੀ ਕਹਿਣ ਲੱਗੇ, ਗੁਰਮੁਖੂ, ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ ਸਾਰੇ ਪਦਾਰਥ ਨੇ, ਪਰ ਇਸ ਦੀ ਪ੍ਰਾਪਤੀ ਕੌਣ ਕਰਦਾ ਹੈ? ਧਰਮ ਅਰਥ ਕਾਮ ਮੋਖ, ਧਰਮ ਦੀ ਪ੍ਰਾਪਤੀ। ਸੋ ਇਸੇ ਤਰ੍ਹਾਂ ਅਰਥ ਮਨ ਚਾਹੇ ਪਦਾਰਥ, ਕਾਮਨਾਵਾਂ ਪੂਰੀਆਂ ਹੋਣੀਆਂ, ਚਾਰ ਪ੍ਰਕਾਰ ਦੀਆਂ ਮੁਕਤੀਆਂ, ਇਹ ਪ੍ਰਾਪਤ ਕਿਹਨਾਂ ਨੂੰ ਹੋਈ ਹੈ? ਜੋਈ ਜੋਈ ਖੋਜੈ ਸੋਈ ਸੋਈ ਨਿਪ ਜਾਵਈ। ਜਿਸ ਤਰ੍ਹਾਂ ਦੀ ਭਾਵਨਾ ਰੱਖ ਕੇ ਬੰਦਾ ਖੋਜ ਸ਼ੁਰੂ ਕਰਦਾ ਹੈ ਨਾ, ਸੱਚ ਜਾਣਿਓ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਉਹ ਸਾਰੇ ਪਦਾਰਥ ਪ੍ਰਾਪਤ ਹੋ ਜਾਂਦੇ ਨੇ। ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਪਰ ਭਾਈ ਸਾਹਿਬ ਜੀ ਨੇ ਸਾਨੂੰ ਸਮਝਾਇਆ, ਜ਼ਰੂਰਤ ਹੈ ਖੋਜੀ ਬਣਨ ਦੀ। ਜੇ ਬੰਦਾ ਯਤਨ ਹੀ ਨਾ ਕਰੇ ਖੋਜ ਕਰਨ ਦਾ,
ਖੋਜ ਤੋਂ ਬਿਨਾਂ ਕੁਝ ਨਹੀਂ ਮਿਲਦਾ। ਆਮ ਬੰਦੇ ਦੇ ਸਾਹਮਣੇ ਇੱਕ ਪੱਥਰ ਰੱਖ ਦਿਓ, ਵਾਹਿਗੁਰੂ ਉਹਦੇ ਸਾਹਮਣੇ ਪਾਰਸ ਰੱਖ ਦਿਓ, ਹੀਰਾ ਰੱਖ ਦਿਓ, ਮਾਣਕ ਰੱਖ ਦਿਓ, ਉਹਨੂੰ ਉਹਦੀ ਪਹਿਚਾਣ ਨਹੀਂ ਤੇ ਉਹ ਕਵੇਗਾ ਕੇਵਲ ਇਹ ਪੱਥਰ ਹੈ। ਪਰ ਜਿਹਨੂੰ ਉਸ ਦੀ ਪਹਿਚਾਣ ਹੈ ਉਹ ਕਵੇਗਾ ਇਹ ਪੱਥਰ ਨਹੀਂ, ਇਹ ਹੀਰਾ ਏ, ਇਹ ਮਾਣਕ ਹੈ, ਤੇ ਇਸੇ ਤਰ੍ਹਾਂ ਇਹਦੀ ਕੀਮਤ ਬੜੀ ਹੈ। ਤੇ ਇਸੇ ਤਰ੍ਹਾਂ ਗੁਰਬਾਣੀ ਦੇ ਅੰਦਰ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸਾਰੇ ਪਦਾਰਥ ਨੇ, ਪਰ ਪ੍ਰਾਪਤੀ ਕਿਹਨਾਂ ਨੂੰ ਹੋਵੇਗੀ? ਜਿਨ੍ਹਾਂ ਨੇ ਮਨ ਬਾਣੀ ਸਰੀਰ ਕਰਕੇ ਬਾਣੀ ਨੂੰ ਖੋਜਿਆ ਹੈ। ਸਤਿਗੁਰਾਂ ਨੇ ਪਹਿਲਾਂ ਬਖਸ਼ਿਸ਼ ਕੀਤਾ ਹੈ, ਖੋਜਤ ਖੋਜਤ ਖੋਜ ਵਿਚਾਰਿਓ ਆਰਾਮ ਨਾਮ ਤਤ ਸਾਰਾ। ਅਸੀਂ ਸਾਰੇ ਪੁਰਾਣਾਂ ਨੂੰ, ਸ਼ਾਸਤਰਾਂ ਨੂੰ, ਸਿਮਰਤੀਆਂ ਨੂੰ ਖੋਜ ਕੇ ਦੇਖਿਆ ਹੈ, ਕਿਉਂਕਿ ਆਪਾਂ ਪਾਵਨ ਸ਼ਬਦ ਪੜ੍ਹਦੇ ਹਾਂ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾ ਬਿਨਾਂ ਸਭ ਕੂੜ ਗਾਲੀ ਹੋਸ਼ੀਆਂ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਖੋਜਤ ਖੋਜਤ ਖੋਜ ਵਿਚਾਰਿਓ, ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਖੋਜ ਕੇ ਇਹ ਵਿਚਾਰ ਕੀਤੀ ਹੈ ਕਿ ਰਾਮ ਨਾਮ ਤਤ ਸਾਰਾ, ਜਿਹੜਾ ਤਤ ਸਿਧਾਂਤ ਹੈ ਜਾਂ ਤਤ ਸਰੂਪ ਦੀ ਪ੍ਰਾਪਤੀ ਕਰਾਉਣ ਵਾਲਾ ਉਹ ਕੇਵਲ ਪਰਮੇਸ਼ਰ ਦਾ ਨਾਮ ਹੀ ਹੈ। ਬਾਕੀ ਜਿੰਨੇ ਵੀ ਯਤਨ ਨੇ ਠੀਕ ਹੈ, ਬੰਦਾ ਕਰਦਾ ਤੇ ਹੈ ਕੁਝ ਨਾ ਕੁਝ ਧਰਮੀ ਬਣਨ ਵਾਸਤੇ, ਤੇ ਜਾਂ ਕਹਿ ਲਓ ਕਈਆਂ ਨੂੰ ਆਪਣੇ ਆਪ ਨੂੰ ਧਰਮੀ ਦਿਖਾਉਣ ਵਾਸਤੇ ਬੰਦਾ ਯਤਨ ਕਰਦਾ ਏ ਕਿ ਮੈਂ ਵੀ ਧਰਮੀ ਲੱਗਾ। ਪਰ ਯਾਦ ਰੱਖਿਓ, ਜਿਹਦੇ ਕੋਲ ਰਾਮ ਦਾ ਨਾਮ ਨਹੀਂ, ਪਰਮੇਸ਼ਰ ਦਾ ਨਾਮ ਨਹੀਂ, ਤੇ ਮੇਰੇ ਕਲਗੀਧਰ ਪਾਤਸ਼ਾਹ ਕਹਿੰਦੇ ਉਹਦੇ ਸਾਰੇ ਕੀਤੇ ਹੋਏ ਯਤਨ ਇੱਕ ਰੱਤੀ ਜਿੰਨੇ ਮੁੱਲ ਦੇ ਵੀ ਨਹੀਂ। ਆਪਾਂ ਨਿਤਨੇਮ ਦੀ ਤੀਜੀ ਬਾਣੀ ਪੜ੍ਹਦੇ ਹਾਂ, ਸਵਈਏ, ਉਹਦੀ ਪਹਿਲੀ ਪੌੜੀ ਹੈ, ਸਰਾਵਗ ਸ਼ੁੱਧ ਸਮੂਹ ਸਿਧਾਨ ਕੇ ਦੇਖ ਫਿਰਿਓ ਘਰ ਜੋਗ ਜਤੀ ਕੇ। ਅਰਥ ਤੋਂ ਸਾਰੇ ਆਪ ਜਾਣੂ ਹੀ ਹੋ, ਸਰਾਵਗ ਸ਼ੁੱਧ ਸਮੂਹ ਸਿਧਾਨ ਕੇ ਦੇਖ ਫਿਰਿਓ ਘਰ ਜੋਗ ਜਤੀ ਕੇ, ਸੂਰ ਸੁਰਾਰਦਨ ਸ਼ੁੱਧ ਸੁਧਾਦਕ ਸੰਤ ਸਮੂਹ ਅਨੇਕ ਮਤੀ ਕੇ, ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ ਮਤ ਕੋ ਨਾ ਦੇਖੀਤ ਪ੍ਰਾਨ ਪਤੀ ਕੇ, ਸ੍ਰੀ ਭਗਵਾਨ ਕੀ ਭਾਏ ਕਿਰਪਾ ਹੋਤੇ ਏਕ ਰੱਤੀ ਬਿਨ ਏਕ ਰੱਤੀ ਕੇ। ਸਤਿਗੁਰੂ ਕਹਿੰਦੇ ਇੱਕ ਪਰਮੇਸ਼ਰ ਦੇ ਨਾਮ ਦੇ ਵਿੱਚ ਤਦਾਕਾਰ ਹੋਏ ਤੋਂ ਬਿਨਾਂ ਇਹ ਸਾਰੇ ਕਰਮ ਇੱਕ ਰੱਤੀ ਮੁੱਲ ਨਹੀਂ ਰੱਖਦੇ, ਇੱਕ ਰੱਤੀ ਜਿੰਨਾ ਮੁੱਲ ਨਹੀਂ ਰੱਖਦੇ। ਇਹ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਕਹਿੰਦੇ ਨੇ ਨਾਮ ਤੋਂ ਬਿਨਾਂ ਨਾ ਤੇਰਾ ਧਰਮੀਆਂ ਵਾਲਾ ਜਿਹੜਾ ਪਹਿਰਾਵਾ ਉਹ ਸ਼ੋਭਦਾ ਏ, ਤੇ ਯਾਦ ਰੱਖੀ ਨਾਮ ਤੋਂ ਬਿਨਾਂ ਤੇਰਾ ਰਾਜ ਭਾਗ ਵੀ ਕਿਸੇ ਕੰਮ ਦਾ ਨਹੀਂ। ਆਪਾਂ ਇਸ ਦੀ ਅਗਲੀ ਪੌੜੀ ਲੈ ਲਈਏ ਤੇ ਮੇਰੇ ਸਤਿਗੁਰੂ ਬਖਸ਼ਿਸ਼ ਕਰਦੇ ਨੇ ਉਹ ਰਾਜੇ ਜਿਨ੍ਹਾਂ ਕੋਲ ਬੜਾ ਵੱਡਾ ਰਾਜ ਭਾਗ ਸੀ, ਮਾਤੇ ਮਤੰਗ ਜਰੇ ਜਰ ਸੰਗ ਅਨੂਪ ਉਤੰਗ ਸੁਰੰਗ ਸਵਾਰੇ ਕੋਟ ਤੁਰੰਗ ਕੁਰੰਗ ਸੇ ਕੂਦਤ ਪਾਉਣ ਕੇ ਗਾਉਣ ਕੋ ਜਾਤ ਨਵਾਰੇ ਭਾਰੀ ਭੁਜਾਨ ਕੇ ਭੂਪ ਭਲੀ ਬਿਧ ਨਿਆਵਤ ਸੀਸ ਨਾ ਜਾਤ ਵਿਚਾਰੇ ਏਤੇ ਭਏ ਤੋਂ ਕਹਾਂ ਭਏ ਭੂਪਤ ਅੰਤ ਕਹੋ ਨਾਂਗੇ ਹੀ ਪਾਏ ਪਧਾਰੇ। ਗੁਰਦੇਵ ਕਹਿਣ ਲੱਗੇ ਇੰਨੇ ਵੱਡੇ ਵੱਡੇ ਰਾਜੇ ਹੋਏ ਪਰ ਨਾਮ ਤੋਂ ਬਿਨਾਂ ਕਿਸ ਕੀਮਤ ਦੇ, ਅੰਤ ਨੂੰ ਤਾਂ ਇਹ ਸੰਸਾਰ ਤੋਂ ਨੰਗੇ ਪੈਰੀ ਕੂਚ ਕਰ ਗਏ। ਅੰਤ ਕੋ ਨਾਗੇ ਹੀ ਪਾਏ ਪਦਾਰੇ। ਫਿਰ ਅੱਗੇ ਉਹ ਰਾਜ ਜੀਤ ਫਿਰੈ ਸਭ ਦੇਸ਼ ਦਸਾਨ ਕੋ ਬਾਜਤ ਢੋਲ ਮਰਦੰਗ ਨਗਾਰੇ ਗੁੰਜਤ ਗੂੜ ਗਜਾਨ ਕੇ ਸੁੰਦਰ ਹੈਂਸਤ ਹੀ ਹੈ ਰਾਜ ਹਜ਼ਾਰੇ ਭੂਤ ਭਵਿੱਖ ਭਵਾਨ ਕੇ ਭੂਪਤ ਕੌਣ ਗਣੈ ਨਹੀਂ ਜਾਤ ਵਿਚਾਰੇ ਸ੍ਰੀ ਪਤ ਸ੍ਰੀ ਭਗਵਾਨ ਭਜੇ ਬਿਨ ਅੰਤ ਕਹੋ ਅੰਤ ਕੇ ਧਾਮ ਸਦਾਰੇ। ਗੁਰਦੇਵ ਕਹਿੰਦੇ ਨਾਮ ਜਪੇ ਤੋਂ ਬਿਨਾਂ ਅੰਤ ਨੂੰ ਤਾਂ ਉਹ ਵੀ ਜਮਾਂ ਦੇ ਘਰ ਨੂੰ ਚਲੇ ਗਏ। ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ ਅੱਜ ਦੇ ਪਾਵਨ ਮੁੱਖ ਵਾਕ ਦੇ ਅੰਦਰ ਕਿ ਅਸੀਂ ਮਨ ਬਾਣੀ ਸਰੀਰ ਕਰਕੇ ਇਹ ਖੋਜ ਕੀਤੀ ਹੈ ਉਹ ਕੀ ਰਾਮ ਨਾਮ ਤਤ ਸਾਰਾ, ਕਿ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਤਾਂ ਯਾਦ ਰੱਖੀ ਨਾ ਤੇਰਾ ਧਰਮੀਆਂ ਵਾਲਾ ਲਿਵਾਜ਼ ਜਿਹੜਾ ਹੈ ਉਹ ਸ਼ੋਭਦਾ ਹੈ ਤੇ ਨਾ ਹੀ ਨਾਮ ਤੋਂ ਬਿਨਾਂ ਤੇਰਾ ਰਾਜ ਭਾਗ ਕਿਸੇ ਕੰਮ ਦਾ, ਕਿਉਂਕਿ ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਵਾਜਾ ਕੋ ਹਰ ਸਮਾਨ ਨਹੀਂ ਰਾਜਾ। ਇਸ ਲਈ ਗੁਰਦੇਵ ਬਖਸ਼ਿਸ਼ ਕਰਦੇ ਹਨ ਖੋਜਤ ਖੋਜਤ ਤਤ ਵਿਚਾਰੇ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ। ਮਨ ਬਾਣੀ ਸਰੀਰ ਕਰਕੇ ਇਹ ਖੋਜ ਕੇ ਵਿਚਾਰ ਕੀਤੀ ਹੈ ਕਿ ਪਰਮੇਸ਼ਰ ਦੇ ਨਾਮ, ਪਰਮੇਸ਼ਰ ਦਾ ਜਿਹੜਾ ਨਾਮ ਹੈ
ਉਹੀ ਤੱਤ ਸਿਧਾਂਤ ਹੈ, ਉਹੀ ਤੱਤ ਸਰੂਪ ਦੀ ਪ੍ਰਾਪਤੀ ਕਰਵਾਉਣ ਵਾਲਾ ਹੈ। ਖਿਲ ਬਿਖ ਕਾਟੇ ਨਿਮਖ ਅਰਾਧਿਆ ਗੁਰਮੁਖ ਪਾਰ ਉਤਾਰਾ। ਅੱਗੇ ਸਤਿਗੁਰੂ ਬਖਸ਼ਿਸ਼ ਕਰਦੇ ਹਨ ਪਰਮੇਸ਼ਰ ਦੇ ਨਾਮ ਦੇ ਵਿੱਚ ਤਾਕਤ ਕਿਤਨੀ ਹੈ। ਕਿਲ ਬਿਖ ਕਾਟੇ ਨਿਮਖ ਅਰਾਧਿਆ, ਪਿਆਰ ਨਾਲ ਆਖੋ ਸ੍ਰੀ ਵਾਹਿਗੁਰੂ। ਸਤਿਗੁਰੂ ਕਹਿੰਦੇ ਜਿਨ੍ਹਾਂ ਨੇ ਇੱਕ ਨਿਮਖ, ਗੁਰਮੁਖੋ ਨਿਮਖ ਕਹਿੰਦੇ ਹਾਂ, ਅੱਖ ਬੰਦ ਕਰਕੇ ਖੋਲਣ ਜਿੰਨੇ ਸਮੇਂ ਨੂੰ ਨਿਮਖ ਕਿਹਾ ਜਾਂਦਾ ਜੀ, ਗੁਰਦੇਵ ਬਖਸ਼ਿਸ਼ ਕਰਨ ਲੱਗੇ ਕਿਲ ਬਿਖ ਕਾਟੇ, ਉਹਨਾਂ ਦੇ ਸਮੂਹ ਪਾਪ ਕੱਟ ਦਿੱਤੇ ਜਿਨ੍ਹਾਂ ਨੇ ਇੱਕ ਨਿਮਖ ਵੀ ਆਖਿਆ ਸਤਨਾਮ ਸ੍ਰੀ ਵਾਹਿ। ਕੌਣ ਕੋ ਕਲੰਕ ਰਹੇ ਉਹ ਰਾਮ ਨਾਮ ਲੇਤ ਹੀ ਪਤਤ ਪਵਿੱਤ ਭਏ। ਰਾਮ ਕਹਿਤ ਹੀ ਅਜਾਮਲ ਗਜ ਗਨਕਾ ਪਤਤ ਕਰਮ ਕੀਨੇ। ਅਜਾਮਲ ਕਿੰਨਾ ਵੱਡਾ ਪਾਪੀ, ਅਸੀਂ ਉਹਦਾ ਇਤਿਹਾਸ ਵੀ ਸੁਣਦੇ ਹਾਂ ਕਿ ਕਨੌਜ ਦਾ ਰਾਜਾ ਹੋਇਆ, ਉਸ ਦਾ ਪੁੱਤਰ ਵੇਸ਼ਮਾਗਾਮੀ ਹੋਣ ਕਰਕੇ ਅਤੇ ਇਸ ਨੂੰ ਦੇਸ਼ ਨਿਕਾਲਾ ਦਿੱਤਾ ਗਿਆ, ਪਰ ਆਪਣੇ ਪੁੱਤਰ ਦਾ ਨਾਮ ਨਾਰਾਇਣ ਰੱਖਣ ਕਰਕੇ ਕਿਲ ਬਿਖ ਕਾਟੇ ਨਿਮਖ ਅਰਾਧਿਆ ਇਸ ਸੰਸਾਰ ਤੋਂ ਦਾ ਵੀ ਪਾਰ ਉਤਾਰਾ ਹੋਇਆ। ਗਜ ਹਾਥੀ ਜਿਸ ਨੂੰ ਤੇਂਦੂਏ ਨੇ ਆਪਣੀਆਂ ਤਾਰਾਂ ਦੇ ਵਿੱਚ ਜਕੜ ਲਿਆ, ਪਰ ਜਿਹਨੇ ਇੱਕ ਨਿਮਖ ਮਾਤਰ ਪਰਮਾਤਮਾ ਦੀ ਅਰਾਧਨਾ ਕੀਤੀ, ਸਤਿਗੁਰੂ ਕਹਿਣ ਲੱਗੇ ਉਹਦਾ ਵੀ ਪਾਰ ਉਤਾਰਾ ਹੋਇਆ ਹੈ। ਅੱਗੇ ਬਖਸ਼ਿਸ਼ ਕਰਦੇ ਨੇ ਗਨਕਾ, ਉਹ ਗਨਕਾ ਜਿਹੜੀ ਪਾਪਾਂ ਦੇ ਵਿੱਚ ਇੰਨੀ ਗ੍ਰਸੀ ਹੋਈ। ਭਾਈ ਗੁਰਦਾਸ ਜੀ ਕਹਿੰਦੇ ਉਹਨੇ ਤਾਂ ਪਾਪਾਂ ਦਾ ਹਾਰ ਬਣਾ ਕੇ ਆਪਣੇ ਗਲੇ ਦੇ ਵਿੱਚ ਪਰੋਇਆ ਹੋਇਆ ਸੀ, ਪਾਪਾਂ ਦਾ ਗਲ ਹਾਰ ਪਰੋਤਾ। ਪਰ ਜਦੋਂ ਪਰਮੇਸ਼ਰ ਨੇ ਕਿਰਪਾ ਕੀਤੀ ਫਿਰ ਅੱਗੇ ਕਹਿਣ ਲੱਗੇ ਲਿਵ ਲੱਗੀ ਤੇ ਸਤੋਤੇ ਹੋ ਨਰਕਾਂ ਵਿੱਚ ਨਾ ਖਾ ਦੋਸ਼ ਗੋਤਾ। ਐਸੀ ਪਰਮਾਤਮਾ ਦੇ ਨਾਮ ਦੇ ਵਿੱਚ ਲਿਵ ਜੁੜੀ, ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਉਹਨੇ ਨਰਕਾਂ 'ਚ ਗੋਤਾ ਨਹੀਂ ਖਾਧਾ। ਬਖਸ਼ਿਸ਼ ਕਰਦੇ ਨੇ ਅਜਾਮਲ ਗਜ ਗਨਕਾ ਪਤਤ ਕਰਮ ਕੀਨੇ ਤੇਉ ਉੱਤਰ ਪਾਰ ਪਰੇ ਰਾਮ ਨਾਮ ਲੀਨੇ। ਜਿਨ੍ਹਾਂ ਨੇ ਵੀ ਪਰਮੇਸ਼ਰ ਦਾ ਨਾਮ ਜਪਿਆ ਹੈ, ਗੁਰਦੇਵ ਬਖਸ਼ਿਸ਼ ਕਰਦੇ ਹਨ ਕਿਲ ਬਿਖ ਕਾਟੇ ਨਿਮਖ ਅਰਾਧੇ ਆ, ਜਿਨ੍ਹਾਂ ਨੇ ਇੱਕ ਨਿਮਖ ਮਾਤਰ ਵੀ ਉਹ ਪਰਮੇਸ਼ਰ ਦਾ ਨਾਮ ਜਪਿਆ ਹੈ। ਬ੍ਰਾਹਮਣ ਕੈਲੀ ਘਾਤ ਕੰਜਕਾਂ ਅਣਚਾਰੀ ਕਾ ਧਾਨ, ਇਹ ਚਾਰ ਪ੍ਰਕਾਰ ਦੇ ਜਿਹੜੇ ਪਾਪ ਵੀ ਉਹਨਾਂ ਦੇ ਨਾਸ਼ ਹੋ ਗਏ। ਕਿੰਨਾ ਦੇ? ਏਕ ਬਾਰ ਜਿਨ ਇੱਕ ਛਿਨ ਧਿਆਇਓ ਕਾਲ ਫਾਂਸ ਕੇ ਬੀਚ ਨਾ ਆਇਓ। ਕਿਲ ਬਿਖ ਕਾਟੇ ਨਿਮਖ ਅਰਾਧਿਆ, ਇੱਕ ਨਿਮਖ ਮਾਤਰ ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਸਾਰੇ ਜਿਹੜੇ ਪਾਪ ਸੀ ਉਹ ਨਾਸ਼ ਹੋ ਗਏ। ਉਹ ਕਿਸ ਤਰ੍ਹਾਂ? ਕਹਿੰਦੇ ਕਿ ਜਿਸ ਤਰ੍ਹਾਂ ਬਹੁਤ ਵੱਡਾ ਲੱਕੜ ਦਾ ਢੇਰ ਹੋਵੇ ਨਾ, ਤੇ ਉਹ ਲੱਕੜ ਦੇ ਢੇਰ ਨੂੰ ਇੱਕ ਚੰਗਿਆੜੀ ਅੱਗ ਦੀ ਕਾਫੀ ਹੈ, ਇਸੇ ਤਰ੍ਹਾਂ ਭਾਵੇਂ ਸਮੂਹ ਪਾਪ ਜੀਵ ਨੇ ਇਕੱਠੇ ਕੀਤੇ ਹੋਣ, ਪਰ ਜੇ ਪਰਮੇਸ਼ਰ ਦੇ ਨਾਮ ਰੂਪੀ ਅਗਨੀ ਇੱਕ ਕਿਣਕਾ ਵੀ ਮਿਲ ਜਾਵੇ ਤੇ ਇਹ ਸਾਰੇ ਪਾਪਾਂ ਨੂੰ ਉਹ ਰਾਖ ਕਰਕੇ ਰੱਖ ਦਿੰਦੀ ਹੈ। ਕਿਉਂਕਿ ਸਤਿਗੁਰੂ ਕਿਰਪਾਲੂ ਨੇ ਪਤਤਾਂ ਨੂੰ ਆਪਣੇ ਗਲ ਦੇ ਨਾਲ ਲਾਉਂਦੇ ਨੇ, ਸਤਿਗੁਰੂ ਬਖਸ਼ਣਹਾਰ ਨੇ, ਸਤਿਗੁਰੂ ਐਸੀ ਕਿਰਪਾ ਕਰਦੇ ਨੇ। ਭਾਈ ਗੁਰਦਾਸ ਜੀ ਨੇ ਬਖਸ਼ਿਸ਼ ਕੀਤੀ ਹੈ ਕਿ ਹਉ ਅਪਰਾਧੀ ਗੁਨਹਗਾਰ ਹਉ ਬੇਮੁਖ ਮੰਦਾ ਚੋਰ ਯਾਰ ਯੁਆਰ ਹਉ ਪਰ ਘਰ ਜੋ ਹੰਦਾ ਨਿੰਦਕ ਦੁਸ਼ਟ ਹਰਾਮ ਖੋਰ ਠੱਗ ਦੇਸ਼ ਠਗੰਦਾ ਕਾਮ ਕ੍ਰੋਧ ਮਦ ਲੋਹ ਮੋਹ ਅਹੰਕਾਰ ਕਰੰਦਾ ਵਿਸ਼ਵਾਸ ਘਾਤੀ ਅਕਿਰਤ ਕਣ ਮੈਂ ਕੋ ਨਾ ਰਖੰਦਾ ਸਿਮਰ ਮੁਰੀਦਾਂ ਢਾਡੀਆਂ ਸਤਿਗੁਰ ਬਖਸ਼ੰਦਾ। ਐਸੇ ਸਤਿਗੁਰੂ ਕਿਰਪਾਲੂ ਨੇ ਕਿਲ ਬਿਖ ਕਾਟੇ ਨਿਮਖ ਅਰਾਧਿਆ, ਜਿਨ੍ਹਾਂ ਨੇ ਇੱਕ ਨਿਮਖ ਮਾਤਰ ਵੀ ਪਰਮੇਸ਼ਰ ਦਾ ਨਾਮ ਜਪਿਆ ਉਹਨਾਂ ਦੇ ਸਮੂਹ ਪਾਪ ਕੱਟੇ ਗਏ, ਗੁਰਮੁਖ ਪਾਰ ਉਤਾਰਾ। ਜਿਨ੍ਹਾਂ ਨੇ ਮੁਖੀ ਗੁਰਾਂ ਨੂੰ ਆਪਣਾ ਮੁਖੀ ਬਣਾਇਆ ਉਹਨਾਂ ਦਾ ਸੰਸਾਰ ਤੋਂ ਪਾਰ ਉਤਾਰਾ ਹੋਇਆ ਹੈ। ਹਰ ਰਸ ਪੀਵੋ ਪੁਰਖ ਗਿਆਨੀ, ਬਖਸ਼ਿਸ਼ ਕਰਦੇ ਨੇ ਐ ਗਿਆਨੀ ਪੁਰਖ ਹਰ ਰਸ ਪੀਵੋ, ਪਰਮੇਸ਼ਰ ਦੇ ਨਾਮ ਦਾ ਰਸ ਪੀਣਾ ਕਰ। ਜੇ ਤੂੰ ਆਪਣੇ ਆਪ ਨੂੰ ਗਿਆਨੀ ਪੁਰਖ ਕਹਾਉਂਦਾ ਹੈ ਨਾ, ਤੇ ਹੇ ਗਿਆਨੀ ਪੁਰਖ ਫਿਰ ਤੂੰ ਨਾਮ ਦਾ ਰਸ ਪੀ, ਤਾਂ ਹੀ ਇਹ ਜਿਹੜਾ ਹਿਰਦਾ ਹੈ ਇਸ ਦੇ ਵਿੱਚੋਂ ਵਿਕਾਰਾਂ ਦੀ ਮੈਲ ਨਾਸ਼ ਹੋਵੇਗੀ। ਪਰ ਸਤਿਗੁਰੂ ਕਿਰਪਾ ਕਰੋ, ਇਹ ਨਾਮ ਦਾ ਰਸ ਆਵੇਗਾ ਕਿੱਥੋਂ?
ਤੇ ਸਤਿਗੁਰੂ ਬਖਸ਼ਿਸ਼ ਕਰਦੇ ਹਨ। ਇਹ ਰਸ ਛਾਡੈ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਜਿਨ੍ਹਾਂ ਨੇ ਇਹ ਵਿਕਾਰਾਂ ਦਾ ਸੰਸਾਰ ਦਾ ਰਸ ਜਿਹੜਾ ਮਾਇਆਵੀ ਪਦਾਰਥਾਂ ਦਾ ਰਸ ਦਾ ਤਿਆਗ ਕੀਤਾ ਹੈ, ਉਹਨਾਂ ਨੂੰ ਹੀ ਸਤਸੰਗਤ ਦੇ ਵਿੱਚ ਬੈਠ ਕੇ ਨਾਮ 'ਚੋਂ ਰਸ ਆਇਆ ਹੈ। ਜਿਸ ਤਰ੍ਹਾਂ ਇੱਕ ਉਦਾਹਰਣ ਮਾਤਰ ਸਾਖੀ ਲਈ ਜਾਂਦੀ ਹੈ ਕਿ ਇੱਕ ਕੀੜੀ ਜਿਹੜੀ ਸੀ ਉਹ ਚੱਲ ਕੇ ਮਿਸ਼ਰੀ ਦੇ ਪਹਾੜ ਤੱਕ ਪਹੁੰਚੀ। ਜਦੋਂ ਉਹਨੇ ਮਿਸ਼ਰੀ ਦੇ ਪਹਾੜ ਦਾ ਰਸ ਚੱਖਿਆ ਉਹਨੂੰ ਬੜਾ ਆਨੰਦ ਆਇਆ। ਉਹਨੇ ਸੋਚਿਆ ਕਿਉਂ ਨਾ ਮੇਰੀਆਂ ਦੂਸਰੀਆਂ ਜਿਹੜੀਆਂ ਸਾਥਣਾਂ ਨੇ ਮੈਂ ਉਹਨਾਂ ਨੂੰ ਵੀ ਇੱਥੇ ਲੈ ਕੇ ਆਵਾਂ। ਗਈ, ਦੂਜੀਆਂ ਕੀੜੀਆਂ ਵਿਸ਼ਤਾ ਦੇ ਵਿੱਚ ਉਹਨਾਂ ਨੇ ਮੂੰਹ ਭਰੇ ਹੋਏ ਸੀ, ਉਹਨਾਂ ਨੂੰ ਲੈ ਕੇ ਆਈ ਮਿਸ਼ਰੀ ਦੇ ਪਹਾੜ ਦੇ ਵਿੱਚ ਲਿਆ ਕੇ ਉਹਨਾਂ ਨੂੰ ਲਾਇਆ, ਅਤੇ ਉਹ ਭਾਵੇਂ ਮਿਸ਼ਰੀ ਦੇ ਪਹਾੜ ਤੱਕ ਪਹੁੰਚ ਗਈਆਂ ਪਰ ਉਹਨਾਂ ਨੂੰ ਉਹ ਰਸ ਨਾ ਆਇਆ। ਇਹਨੇ ਦੇਖਿਆ ਕਾਰਨ ਕੀ ਹੈ, ਸਮਝ ਗਈ ਛੇਤੀ ਨਾਲ ਉਹਨਾਂ ਨੂੰ ਪਾਣੀ ਦੇ ਲਾਗੇ ਕੰਢੇ 'ਤੇ ਲੈ ਕੇ ਗਈ, ਇਹਨਾਂ ਦੇ ਮੂੰਹ ਧੁਆਏ, ਮੂੰਹ ਦੀਆਂ ਚੂਲੀਆਂ ਕਰਵਾਈਆਂ, ਜਿਹੜੇ ਮੂੰਹ ਦੇ ਵਿੱਚ ਗੰਦ ਦੇ ਡੱਕੇ ਫਸੇ ਸੀ ਉਹ ਬਾਹਰ ਕਢਾਏ, ਫਿਰ ਮਿਸ਼ਰੀ ਦੇ ਪਹਾੜ 'ਤੇ ਲਾ ਕੇ ਲਿਆ ਕੇ ਲਾਇਆ ਅਤੇ ਐਸੀਆਂ ਲੱਗੀਆਂ, ਫਿਰ ਉਹ ਪਹਾੜ ਕੱਢੇ ਛੱਡਣ ਦਾ ਉਹਨਾਂ ਦਾ ਚੇਤੀ ਨਾ ਕੀਤਾ। ਇਸੇ ਤਰ੍ਹਾਂ ਜਿਹੜੇ ਜਗਿਆਸੂ ਪਰਮਾਤਮਾ ਦੇ ਪਿਆਰੇ ਪਹਿਲਾਂ ਨਾਮ ਰੂਪੀ ਮਿਸ਼ਰੀ ਦੇ ਪਹਾੜ ਨਾਲ ਲੱਗੇ ਨੇ, ਉਹ ਸਾਡੇ ਵਰਗੇ ਵਿਕਾਰਾਂ ਵਿੱਚ ਫਸਿਆਂ ਹੋਇਆਂ ਨੂੰ ਅਤੇ ਨਾਮ ਰੂਪੀ ਮਿਸ਼ਰੀ ਦੇ ਪਹਾੜ 'ਤੇ ਲਾਉਣ ਦਾ ਯਤਨ ਕਰਦੇ ਨੇ, ਪਰ ਜਿੰਨਾ ਚਿਰ ਸਾਡੇ ਮੁੱਖ ਦੇ ਵਿੱਚ ਵਿਕਾਰਾਂ ਰੂਪੀ ਵਿਸ਼ੇ ਫਸੇ ਹੋਏ ਨੇ ਉਹਨਾਂ ਚਿਰ ਕਹਿ ਦਿੰਦੇ ਹਾਂ ਕਿ ਨਾਮ 'ਚੋਂ ਰਸ ਨਹੀਂ ਆਇਆ। ਪਰ ਜਦੋਂ ਨਾਮ ਜਪ ਜਪ ਕੇ ਇਹ ਮੁੱਖ ਨੂੰ ਪਵਿੱਤਰ ਕਰ ਲਿਆ ਫਿਰ ਐਸਾ ਰਸ ਆਇਆ, ਇਹ ਰਸ ਛਾਡੈ ਉਹ ਰਸ ਆਇਆ, ਉਹ ਰਸ ਪੀਆ ਇਹ ਰਸ ਨਹੀਂ ਪਾਇਆ। ਜਿਨ੍ਹਾਂ ਨੇ ਇਹ ਰਸ ਛੱਡਿਆ ਹੈ ਉਹਨਾਂ ਨੂੰ ਹੀ ਨਾਮ ਦੇ ਵਿੱਚੋਂ ਰਸ ਦੀ ਪ੍ਰਾਪਤੀ ਹੋਈ ਹੈ। ਗੁਰਮੁਖੋ ਸੱਚਮੁੱਚ, ਪਰ ਲੋਕ ਯਤਨ ਕਰਦੇ ਨੇ ਜੀ ਕਿਸੇ ਨਾ ਕਿਸੇ ਤੋਂ ਕੋਈ ਜੁਗਤੀ ਮਿਲ ਜਾਵੇ ਨਾਮ ਜਪਣ ਦੀ ਜਾਂ ਨਾਮ ਵਿੱਚੋਂ ਰਸ ਆਉਣ ਦੀ। ਪਰ ਇੱਕ ਗੱਲ ਯਾਦ ਰੱਖਿਓ, ਇਹ ਜੁਗਤੀ ਤਾਂ ਮੇਰੇ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਸਾਨੂੰ ਦਿੱਤੀਆਂ ਨੇ, ਕਿਉਂਕਿ ਗੁਰਬਾਣੀ ਰੂਪੀ ਸਮੁੰਦਰ ਦੇ ਵਿੱਚ ਜਿਹੜਾ ਵਿਚਾਰ ਰੂਪੀ ਟੁੱਬੀ ਮਾਰੇਗਾ ਉਸੇ ਨੂੰ ਹੀ ਇਹਦੇ ਵਿੱਚੋਂ ਵਿਚਾਰ ਦੀ ਪ੍ਰਾਪਤੀ ਹੋਵੇਗੀ, ਉਸੇ ਨੂੰ ਹੀ ਇਹਦੇ ਵਿੱਚੋਂ ਖਜ਼ਾਨੇ ਪ੍ਰਾਪਤ ਹੋਣਗੇ। ਪਰ ਜਿੰਨੇ ਕਦੇ ਯਤਨ ਹੀ ਨਹੀਂ ਕੀਤਾ ਟੁੱਬੀ ਮਾਰਨ ਦਾ, ਉਹ ਲੋਕਾਂ ਪਾਸੋਂ ਪੁੱਛਦੇ ਫਿਰਨਗੇ ਜੀ ਨਾਮ ਜਪਣ ਦੀ ਜੁਗਤੀ ਕੀ ਹੈ। ਪਰ ਇੱਕ ਗੱਲ ਯਾਦ ਰੱਖਣਾ, ਜਿਹਨੂੰ ਪਾਣੀ ਦੀ ਪਿਆਸ ਲੱਗੀ ਹੋਵੇ ਨਾ, ਉਹ ਕਦੇ ਨਹੀਂ ਜੇ ਕਿਸੇ ਨੂੰ ਕਹਿੰਦਾ ਕਿ ਮੈਨੂੰ ਪਾਣੀ ਦੀ ਪਿਆਸ ਲੱਗੀ ਹੈ ਅਤੇ ਪਾਣੀ ਪੀਣ ਦੀ ਜੁਗਤੀ ਦੱਸ। ਜਿਹਨੂੰ ਭੁੱਖ ਲੱਗੀ ਹੈ ਭੋਜਨ ਦੀ, ਉਹ ਕਦੇ ਨਹੀਂ ਕਹੇਗਾ ਕਿ ਮੈਨੂੰ ਭੁੱਖ ਲੱਗੀ ਹੈ ਅਤੇ ਰੋਟੀ ਖਾਣ ਦੀ ਭੋਜਨ ਖਾਣ ਦੀ ਕੋਈ ਜੁਗਤ ਦੱਸੋ, ਮੇਰੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਸਾਚੇ ਨਾਮ ਕੀ ਲਾਗੈ ਭੁੱਖ, ਉੱਤ ਭੁੱਖ ਹੈ ਖਾਏ ਚੱਲੀਏ ਦੁੱਖ। ਪਿਆਸੇ ਦੀ ਜਿਹੜੀ ਉਹਦੀ ਚੇਤਨਤਾ ਹੈ ਜਾਂ ਪਿਆਸੇ ਦੀ ਪਿਆਸ ਹੀ ਉਸ ਦਾ ਚਿੰਤਨ ਬਣ ਜਾਂਦੀ ਹੈ, ਭੁੱਖੇ ਦਾ ਭੋਜਨ ਨੂੰ ਯਾਦ ਕਰਨਾ ਹੀ ਉਸ ਦਾ ਚਿੰਤਨ ਹੈ। ਅਤੇ ਇੱਕ ਗੱਲ ਯਾਦ ਰੱਖਣਾ, ਜਿਹਨੂੰ ਨਾਮ ਦੀ ਪਿਆਸ ਭੁੱਖ ਲੱਗੀ ਹੈ ਨਾ, ਉਹ ਕਦੇ ਜੁਗਤੀਆਂ ਨਹੀਂ ਜੇ ਪੁੱਛਦਾ। ਗੁਰਦੇਵ ਕਹਿੰਦੇ ਪਿਆਸੇ ਅੱਗੇ ਪਾਣੀ ਰੱਖ ਦਿਓ, ਕਦੇ ਜੁਗਤੀ ਨਹੀਂ ਜੇ ਪੁੱਛਦਾ। ਭੁੱਖੇ ਅੱਗੇ ਭੋਜਨ ਰੱਖ ਦਿਓ, ਕਦੇ ਨਹੀਂ ਰੋਟੀ ਖਾਣ ਦੀ ਜੁਗਤ ਪੁੱਛੇਗਾ। ਇੱਦਾਂ ਹੀ ਜਿਨ੍ਹਾਂ ਨੂੰ ਨਾਮ ਦੀ ਪਿਆਸ ਅਤੇ ਭੁੱਖ ਲੱਗੀ ਆ ਉਹ ਕਦੇ ਜੁਗਤੀਆਂ ਨਹੀਂ ਪੁੱਛਦੇ ਹੁੰਦੇ। ਭੁੱਖ ਹੈ ਖਾਵਤ ਲਾਜ ਨਾ ਆਵੇ, ਜਿਨ੍ਹਾਂ ਨੂੰ ਨਾਮ ਦੀ ਭੁੱਖ ਲੱਗੀ ਹੈ ਉਹ ਤਾਂ ਲੱਜਾ ਪਰੇ ਰੱਖ ਕੇ ਛੇਤੀ ਨਾਲ ਭੋਜਨ ਖਾਣ ਦਾ ਯਤਨ ਕਰੇਗਾ। ਇਸੇ ਤਰ੍ਹਾਂ ਜਿਹਨੂੰ ਨਾਮ ਦੀ ਭੁੱਖ ਲੱਗੀ ਹੈ ਉਹ ਜੁਗਤੀਆਂ 'ਚ ਨਹੀਂ ਪੈਂਦੇ। ਪਰ ਕਿਸ ਦਾ ਨਾਮ ਜਪਣਾ ਹੈ, ਸਤਿਗੁਰੂ ਬਖਸ਼ਿਸ਼ ਕਰਦੇ ਹਨ, ਉਸ ਦਾ ਨਾਮ ਜਪਣਾ, ਉਸ ਦਾ ਧਿਆਨ ਧਰਨਾ ਹੈ। ਸੋ ਧਿਆਨ ਧਰੋ ਜੇ ਬਹੁਰ ਨਾ ਧਰਨਾ। ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਉਸ ਦਾ ਧਿਆਨ ਧਰਨਾ ਕਰੋ, ਫਿਰ ਬਹੁਰ ਕਿਸੇ ਦਾ ਧਿਆਨ ਧਾਰਨਾ ਨਾ ਪਵੇ। ਜਿਹ ਕੋ ਅਮਤੋਜ ਸਭੈ ਜਗ ਛਾਇਓ, ਜਿਹਦਾ ਬਲ ਪਰਮਾਤਮਾ ਦਾ ਸਾਰੇ ਸੰਸਾਰ ਦੇ ਵਿੱਚ ਛਾਇਆ, ਉਸ ਦਾ ਨਾਮ ਜਪ ਕੇ ਉਹਦੇ ਵਿੱਚੋਂ ਜਿਹੜਾ ਰਸ ਪ੍ਰਾਪਤ ਹੁੰਦਾ ਹੈ। ਬਖਸ਼ਿਸ਼ ਕਰਦੇ ਨੇ ਸਤਿਗੁਰੂ, ਹਰ ਰਸ ਪੀਵੋ ਪੁਰਖ ਗਿਆਨੀ। ਹੇ ਆਪਣੇ ਆਪ ਨੂੰ ਗਿਆਨਵਾਨ ਪੁਰਖ ਕਹਾਉਣ ਵਾਲੇ, ਨਾਮ ਦੇ ਵਿੱਚੋਂ ਤੂੰ ਰਸ ਲੈਣਾ ਕਰ, ਨਾਮ ਦਾ ਰਸ ਪੀਣਾ ਕਰ,
ਤੇ ਯਾਦ ਰੱਖਿਓ ਜਿਨ੍ਹਾਂ ਨੂੰ ਨਾਮ ਚੋਂ ਰਸ ਆ ਗਿਆ ਨਾ, ਉਹਨਾਂ ਦੇ ਫਿਰ ਸੀਸ ਦੇ ਉੱਤੇ ਆਰਾ ਵੀ ਚੱਲ ਜਾਵੇ, ਉਹਨਾਂ ਦੇ ਸਰੀਰ ਨੂੰ ਬੰਦ ਬੰਦ ਵੀ ਕੱਟ ਦਿੱਤਾ ਜਾਵੇ, ਇਹ ਰਸ ਤੇ ਫਿਰ ਚਰਖੜੀਆਂ ਦੇ ਉੱਤੇ ਚੜ੍ਹ ਕੇ ਵੀ ਨਹੀਂ ਜੇ ਉਤਰਦਾ। ਸੰਸਾਰਿਕ ਰਸਾਂ ਦੇ ਵਿੱਚ ਫਸਣ ਵਾਲਾ ਜੀਵ ਕੁਝ ਸਮੇਂ ਪਦਾਰਥ ਦਾ ਰਸ ਲੈਂਦਾ ਹੈ, ਪਰ ਬਾਅਦ ਵਿੱਚ ਉਹਦਾ ਰਸ ਖਤਮ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਹੈ ਨਾ ਜੀ, ਆਪਾਂ ਕੋਈ ਵੀ ਭੋਜਨ ਛਕਦੇ ਹਾਂ, ਉਹਦੇ ਵਿੱਚੋਂ ਕਹਿ ਦਿੰਦੇ ਹਾਂ ਰਸ ਬੜਾਇਆ, ਕੋਈ ਪਦਾਰਥ ਛਕਿਆ ਕਹਿ ਦਿੱਤਾ ਰਸ ਬੜਾਇਆ, ਪਰ ਥੋੜ੍ਹੇ ਸਮੇਂ ਬਾਅਦ ਉਹਦਾ ਰਸ ਕਿੱਥੇ ਗਿਆ ਪਤਾ ਹੀ ਨਹੀਂ ਲੱਗਦਾ। ਪਰ ਜਿਨ੍ਹਾਂ ਨੂੰ ਨਾਮ ਦਾ ਰਸ ਆਇਆ ਹੈ ਨਾ, ਯਾਦ ਰੱਖਣਾ ਉਹਨਾਂ ਵਾਸਤੇ ਫਿਰ ਸਾਰੀਆਂ ਚੀਜ਼ਾਂ ਹੀ ਫਿੱਕੀਆਂ ਲੱਗਦੀਆਂ ਨੇ। ਆਪਾਂ ਭਗਤ ਫਰੀਦ ਜੀ ਨੂੰ ਪੜ੍ਹੀਏ ਤੇ ਭਗਤ ਫਰੀਦ ਜੀ ਬਖਸ਼ਿਸ਼ ਕਰਦੇ ਨੇ, ਜਦੋਂ ਭਗਤ ਫਰੀਦ ਜੀ ਨੇ ਉਹਨਾਂ ਦੀ ਮਾਤਾ ਨੇ ਸ਼ੱਕਰ ਦਾ ਲਾਲਚ ਦੇ ਕੇ ਭਗਤ ਫਰੀਦ ਜੀ ਨੂੰ ਭਗਤੀ ਵੱਲ ਲਾਇਆ, ਪਹਿਲਾਂ ਖੰਡ ਵੀ ਰੱਖੀ, ਸ਼ੱਕਰ ਵੀ ਰੱਖੀ, ਗੁੜ ਵੀ ਰੱਖਿਆ, ਭਗਤ ਫਰੀਦ ਜੀ ਐਸੇ ਨਾਮ ਦੇ ਰਸ ਦੇ ਵਿੱਚ ਫਿਰ ਲੱਗ ਗਏ। ਜਦੋਂ ਭਗਤੀ ਕਰਕੇ ਘਰੇ ਵਾਪਸ ਪਰਤਦੇ ਨੇ ਤੇ ਭਗਤ ਜੀ ਦੀ ਮਾਤਾ ਨੇ ਪੁੱਛਿਆ, ਫਰੀਦ ਜੀ ਮੈਨੂੰ ਇਹ ਦੱਸੋ ਕਿ ਜਿਹੜਾ ਨਾਮ ਦੇ ਵਿੱਚੋਂ ਰਸ ਆਉਂਦਾ ਹੈ ਉਹ ਇੰਨਾ, ਜਿਹੜੀ ਤੁਸੀਂ ਖੰਡ ਖਾਂਦੇ ਰਹੇ ਹੋ, ਜਿਹੜੀ ਸ਼ੱਕਰ ਖਾਂਦੇ ਰਹੇ ਹੋ, ਜਿਹੜਾ ਗੁੜ ਤੁਸੀਂ ਖਾਧਾ ਹੈ, ਕੀ ਪਰਮਾਤਮਾ ਦੇ ਨਾਮ ਦਾ ਰਸ ਇਹਦੇ ਨਾਲੋਂ ਵੀ ਮਿੱਠਾ ਹੈ? ਤੇ ਭਗਤ ਫਰੀਦ ਜੀ ਨੇ ਜਿਹੜਾ ਉੱਤਰ ਦਿੱਤਾ ਆਪਾਂ ਬਾਣੀ ਅੰਦਰ ਪੜ੍ਹਦੇ ਹਾਂ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਂਜਾ ਦੁੱਧ, ਸਭੇ ਵਸਤੂ ਮਿੱਠੀਆਂ। ਭਗਤ ਜੀ ਕਹਿੰਦੇ ਮਾਂ ਠੀਕ ਹੈ, ਇਹ ਦੁੱਧ ਸ਼ੱਕਰ ਖੰਡ ਗੁੜ ਇਹ ਸਾਰੀਆਂ ਵਸਤੂਆਂ ਮਿੱਠੀਆਂ ਨੇ, ਪਰ ਰੱਬ ਨਾ ਪੁੱਜਣ ਤੁੱਧ, ਇਹ ਮਿੱਠੀਆਂ ਵਸਤੂਆਂ ਦਾ ਰਸ ਜਿਹੜਾ ਹੈ ਉਹ ਪਰਮਾਤਮਾ ਦੇ ਨਾਮ ਦੇ ਰਸ ਦੇ ਬਰਾਬਰ ਬਿਲਕੁਲ ਵੀ ਨਹੀਂ ਪਹੁੰਚ ਸਕਦਾ। ਇਸ ਕਰਕੇ ਜਿਨ੍ਹਾਂ ਨੂੰ ਨਾਮ 'ਚੋਂ ਰਸ ਆਇਆ ਹੈ ਗੁਰਮੁਖੋ, ਇਹ ਤਾਂ ਉਹਨਾਂ ਸਤਿਗੁਰਾਂ ਦੀ ਬਾਣੀ ਹੈ ਜਿਨ੍ਹਾਂ ਨੇ ਸੱਚਮੁੱਚ ਨਾਮ ਤੋਂ ਰਸ ਲੈ ਕੇ ਇਹ ਸਾਡੇ 'ਤੇ ਬਖਸ਼ਿਸ਼ ਕੀਤੀ ਹੈ। ਜਿਨ੍ਹਾਂ ਨੂੰ ਨਾਮ 'ਚੋਂ ਰਸ ਆਇਆ ਹੈ ਫਿਰ ਐਸੀਆਂ ਬਖਸ਼ਿਸ਼ਾਂ ਹੋਈਆਂ, ਭਾਵੇਂ ਕਿਸੇ ਤਰ੍ਹਾਂ ਦਾ ਵੀ ਸਮਾਂ ਬਣ ਜਾਵੇ, ਉਹ ਕਦੇ ਡੋਲਦੇ ਨਹੀਂ। ਮਨ ਨਾ ਡਿੱਗੈ ਤਨ ਕਾਹੇ ਕੋ ਡਰਾਏ, ਜਿਨ੍ਹਾਂ ਦੇ ਅੰਦਰ ਨਾਮ ਦਾ ਰਸ ਟਿਕ ਗਿਆ ਉਹਨਾਂ ਦਾ ਮਨ ਹੀ ਨਹੀਂ ਡੋਲਦਾ, ਅਤੇ ਸਰੀਰ ਨੂੰ ਡਲਾਉਣ ਦਾ ਕੀ ਫਾਇਦਾ। ਆਪਾਂ ਹੁਣੇ ਹੁਣੇ ਸਾਕੇ ਮਨਾ ਕੇ ਹਟੇ ਹਾਂ, ਸਾਕਾ ਚਮਕੌਰ ਸਾਕਾ ਸਰਹੰਦ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦੇ ਅੰਦਰ ਸੱਚਮੁੱਚ ਨਾਮ ਦਾ ਰਸ ਟਿਕਿਆ ਹੋਇਆ। ਗੁਰਮੁਖੋ ਜਿਨ੍ਹਾਂ ਦੇ ਅੰਦਰ ਨਾਮ ਦਾ ਰਸ ਟਿਕ ਗਿਆ ਭਾਵੇਂ ਉਮਰ ਕਿਤਨੀ ਵੀ ਹੋਵੇ ਉਹ ਕਦੇ ਡੋਲਦੇ ਨਹੀਂ। ਜਿਨ੍ਹਾਂ ਦੇ ਅੰਦਰ ਨਾਮ ਦਾ ਰਸ ਹੀ ਨਹੀਂ ਟਿਕਿਆ ਉਹ ਭਾਵੇਂ ਉਮਰ ਵੱਡੀ ਵੀ ਹੋਵੇ ਤੇ ਉਹਨਾਂ ਨੂੰ ਡੋਲਦਿਆਂ ਕੋਈ ਸਮਾਂ ਨਹੀਂ ਜੇ ਲੱਗਦਾ। ਆਪਾਂ ਹੁਣੇ ਇਤਿਹਾਸ ਪੜ੍ਹਿਆ ਸੁਣਿਆ ਸਾਰਿਆਂ ਨੇ, 7 ਸਾਲ ਤੇ 9 ਸਾਲ ਦੀ ਉਮਰ ਦੇ ਵਿੱਚ ਸਰਹੰਦ ਦੇ ਵਿੱਚ ਨੀਹਾਂ ਦੇ ਵਿੱਚ ਖੜ ਕੇ ਜਦੋਂ ਇੱਟਾਂ ਚਿਣੀਆਂ ਜਾਣ ਲੱਗੀਆਂ ਉਹਨਾਂ ਦਾ ਮਨ ਡੋਲਿਆ ਨਾ, ਮੁੱਖ ਦੇ ਵਿੱਚੋਂ ਉਹਨਾਂ ਦਾ ਰੰਗ ਪੀਲਾ ਨਾ ਪਿਆ, ਅੱਖਾਂ ਦੇ ਵਿੱਚੋਂ ਨੇਤਰਾਂ 'ਚੋਂ ਹੰਝੂ ਨਾ ਆਏ, ਮੱਥੇ ਤੋਂ ਪਸੀਨਾ ਨਾ ਨਿਕਲਿਆ, ਲੱਤਾਂ ਲੜਖੜਾਈਆਂ ਨਾ। ਕਿਉਂ? ਕਿਉਂਕਿ ਉਹਨਾਂ ਦੇ ਅੰਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹ ਨਾਮ ਦਾ ਰਸ ਟਿਕਾ ਦਿੱਤਾ। ਫਿਰ ਜੋ ਮਰਜ਼ੀ ਹੋ ਜਾਵੇ, ਜਿੰਨਾ ਮਰਜ਼ੀ ਝੱਖੜ ਆ ਜਾਵੇ, ਉਹ ਕਦੇ ਡੋਲਦੇ ਨਹੀਂ। ਬੜੀਆਂ ਸੁੰਦਰ ਸਤਰਾਂ ਅੱਲਾ ਯਾਰ ਖਾਂ ਨੇ ਲਿਖੀਆਂ, ਠੋਡੀ ਤੱਕ ਈਟੇ ਚੁਣਦੀ ਮੂੰਹ ਤੱਕ ਆ ਗਈ, ਬੀਨੀ ਕੋ ਢਾਂਪ ਤੇ ਹੀ ਆਂਖੋ ਪੇਸ਼ ਆ ਗਈ। ਠੋਡੀ ਤੱਕ ਈਂਟੇ ਚੁਣਦੀ ਮੂੰਹ ਤੱਕ ਆ ਗਈ, ਬੀਨੀ ਕੋ ਢਾਂਪ ਤੇ ਹੀ ਆਂਖੋ ਪੇਸ਼ ਆ ਗਈ। ਹਰ ਚਾਂਦ ਸੀ ਜਬੀ ਕੋ ਗ੍ਰਹਿਣ ਸਾ ਲਗਾ ਗਈ, ਲਖਤ ਜ਼ਿਗਰ ਗੁਰੂ ਕੇ ਦੋਨੋਂ ਹੀ ਛਿਪਾ ਗਈ। ਬੜੀਆਂ ਸਤਰਾਂ ਸੁੰਦਰ ਅੱਲਾ ਯਾਰ ਖਾਂ ਜੋਗੀ ਜੀ ਲਿਖਦੇ ਨੇ, ਉਹ ਕਹਿੰਦੇ ਲਖਤ ਜ਼ਿਗਰ ਗੁਰੂ ਕੇ ਦੋਨੋਂ ਹੀ ਛਿਪਾ ਗਈ। ਫਿਰ ਹੋਇਆ ਕਿ ਜੋਗੀ ਜੀ ਇਸਕੇ ਬਾਅਦ ਹੋਈ ਥੋੜ੍ਹੀ ਹੀ ਦੇਰ ਥੀ, ਬਸਤੀ ਸਰਹੰਦ ਸ਼ਹਿਰ ਕੀ ਇੰਟੋਂ ਕਾ ਢੇਰ ਥੀ। ਸੱਚਮੁੱਚ ਫਿਰ ਉਹਨਾਂ ਸੂਰਬੀਰ ਯੋਧੇ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਕਲਗੀਧਰ ਪਾਤਸ਼ਾਹ ਜੀ ਤੋਂ ਥਾਪੜਾ ਲੈ ਕੇ ਤੇ ਸਰਹੰਦ ਦੇ ਵਿੱਚ ਪਹੁੰਚ ਕੇ ਇੱਟ ਨਾਲ ਇੱਟ ਖੜਕਾ ਕੇ ਤੇ ਉਹ ਜਿਹੜੀ ਸਰਹੰਦ ਦੀ ਬਸਤੀ ਸ਼ਹਿਰ ਸੀ ਉਹਨੂੰ ਇੱਟਾਂ ਦਾ ਢੇਰ ਕਰ ਦਿੱਤਾ ਸੀ। ਰਹੋ ਵਿਚਾਰ, ਸੱਚਮੁੱਚ ਜਿਨ੍ਹਾਂ ਦੇ ਅੰਦਰ ਨਾਮ ਦਾ ਰਸ ਆਇਆ
ਉਹ ਕਦੇ ਡੋਲਦੇ ਨਹੀਂ, ਸਤਿਗੁਰੂ ਬਖਸ਼ਿਸ਼ ਕਰਦੇ ਨੇ। ਹਰ ਰਸ ਪੀਵੋ ਪੁਰਖ ਗਿਆਨੀ ਹੈ, ਗਿਆਨਵਾਨ ਪੁਰਖ ਹਰੀ ਦੇ ਨਾਮ ਚੋਂ ਉਹਦਾ ਜਿਹੜਾ ਰਸ ਹੈ ਉਹ ਪੀਣਾ ਕਰ। ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ ਸਾਧੂ ਅੰਮ੍ਰਿਤ ਬਾਣੀ। ਇਹ ਪੂਰਨ ਸਾਧੂ ਸਤਿਗੁਰਾਂ ਦੀ ਜੋ ਮਹਾ ਅੰਮ੍ਰਿਤ ਮ੍ਰਿਤਿਓ ਤੋਂ ਰਹਿਤ ਕਰ ਦੇਣ ਵਾਲੀ ਬਾਣੀ ਹੈ, ਇਸ ਨੂੰ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਸੁਣ ਸੁਣ ਕੇ ਸ਼ਰਧਾ ਅਤੇ ਵਿਸ਼ਵਾਸ ਰੂਪੀ ਕੰਨਾਂ ਦੇ ਨਾਲ ਸੁਣ ਕੇ ਇਹ ਹਿਰਦੇ ਨੂੰ ਤ੍ਰਿਪਤ ਕਰ ਲੈਣਾ ਕਰ। ਵਿਸ਼ਰਾਮ ਦੇ ਕੇ ਸਤਿਗੁਰੂ ਬਖਸ਼ਿਸ਼ ਕਰਦੇ ਹਨ। ਮੁਕਤ ਭੁਗਤ ਜੁਗਤ ਸੱਚ ਪਾਈਐ ਸਰਬ ਸੁਖਾਂ ਕਾ ਦਾਤਾ। ਪਰਮੇਸ਼ਰ ਦਾ ਨਾਮ ਹੀ ਮੁਕਤੀ ਨੂੰ ਤੇ ਮਨ ਚਾਹੇ ਪਦਾਰਥਾਂ ਨੂੰ ਤੇ ਸਾਰੇ ਸੁੱਖਾਂ ਨੂੰ ਦੇਣ ਵਾਲਾ ਦਾਤਾ ਹੈ। ਪਰਮੇਸ਼ਰ ਦਾ ਨਾਮ ਤੇ ਗੁਰੂ ਦੀ ਸੇਵਾ ਹੀ ਸਾਰੀਆਂ ਮੁਕਤੀਆਂ ਨੂੰ ਤੇ ਸਾਰੇ ਪਦਾਰਥਾਂ ਨੂੰ ਦੇਣ ਵਾਲੀ ਹੈ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਤੁਹਾਡੀ ਸੇਵਾ ਹੀ ਮੁਕਤੀ ਅਤੇ ਮਨ ਚਾਹੇ ਪਦਾਰਥ ਦਿੰਦੀ ਹੈ। ਆਪਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਬਦ ਪੜ੍ਹਦੇ ਹਾਂ। ਪਾਤਸ਼ਾਹ ਕਰੋਤ ਅਗਰਣੀ ਵਹਿ ਨਿਰਾਸੰਗ ਆਸ ਪੂਰਨ ਹੈ। ਸੇਵਾ ਕਰਨ ਵਾਲਿਆਂ ਨੂੰ ਪ੍ਰਾਪਤੀ ਕਿਹੜੀ ਹੁੰਦੀ ਹੈ? ਜਿਹੜੇ ਪਿੱਛੇ ਚੱਲਣ ਵਾਲੇ ਸੀ ਗੁਰਦੇਵ ਨੇ ਸੇਵਾ ਕਰਨ ਵਾਲੇ ਆਗੂ ਬਣਾ ਦਿੱਤੇ। ਭਾਈ ਬਿਧੀ ਚੰਦ ਵਰਗੇ ਐਸੇ ਮਹਾਨ ਗੁਰਮੁਖ ਪਿਆਰੇ ਤੇ ਬਾਬਾ ਅਦਲੀ ਜੀ, ਸੋ ਇਸੇ ਤਰ੍ਹਾਂ ਜਿਨ੍ਹਾਂ ਦਾ ਆਪਾਂ ਹੋਰ ਇਤਿਹਾਸ ਅੰਦਰ ਜੀਵਨ ਪੜ੍ਹਦੇ ਹਾਂ, ਜਿਹੜੇ ਪਿੱਛੇ ਚੱਲਣ ਵਾਲੇ ਸੀ ਗੁਰੂ ਦੀ ਸੇਵਾ ਜਿਨ੍ਹਾਂ ਨੇ ਕੀਤੀ ਗੁਰਦੇਵ ਨੇ ਉਹਨਾਂ ਨੂੰ ਆਗੂ ਬਣਾ ਦਿੱਤਾ। ਪਾਤਸ਼ਾਹ ਕਰੋਤ ਅਗਰਣੀ ਵਹਿ ਨਿਰਾਸੰਗ ਆਸ ਪੂਰਨ ਨਿਆਸਰੇ, ਜਿਨ੍ਹਾਂ ਦੀ ਆਸ ਕਿਤੋਂ ਪੂਰੀ ਨਹੀਂ ਹੁੰਦੀ, ਉਹ ਆਸ ਗੁਰਦੇਵ ਦੀ ਸੇਵਾ ਕੀਤਿਆਂ ਪੂਰੀ ਹੋ ਜਾਂਦੀ ਹੈ। ਪੜ੍ਹੋ ਇਤਿਹਾਸ ਬਾਬਾ ਆਦਮ ਜੀ ਦਾ, ਗੁਰਦੇਵ ਦੀ ਸ਼ਰਨ ਦੇ ਵਿੱਚ ਆਉਂਦੇ ਨੇ, ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਆ ਕੇ ਤੇ ਸਰੋਵਰ ਦੀ ਸੇਵਾ ਕਰਦੇ ਨੇ। ਸੰਗਤਾਂ ਦੀ ਸੇਵਾ ਉਹਨਾਂ ਨੇ ਕੀਤੀ ਤੇ ਜਦੋਂ ਸੰਗਤਾਂ ਦੀ ਸੇਵਾ ਕੀਤੀ ਗੁਰਦੇਵ ਨੇ ਪ੍ਰਸੰਨ ਹੋ ਕੇ ਅਗਲੇ ਦਿਨ ਬੁਲਾ ਲਿਆ ਕਿ ਇਹ ਸੰਗਤਾਂ ਦੀ ਸੇਵਾ ਕਿਹਨੇ ਕੀਤੀ ਹੈ। ਸੰਗਤ ਨੇ ਦੱਸਿਆ, ਸਿੱਖਾਂ ਨੇ ਦੱਸਿਆ, ਬਾਬਾ ਆਦਮ ਜੀ ਨੇ। ਗੁਰਦੇਵ ਨੇ ਕੋਲ ਬੁਲਾ ਲਿਆ। ਮਹਾਰਾਜ ਕਹਿੰਦੇ, ਆਦਮ ਜੀ ਤੁਸੀਂ ਸੰਗਤ ਦੀ ਸੇਵਾ ਕਰਕੇ ਇਹਨਾਂ ਨੂੰ ਪ੍ਰਸੰਨ ਕੀਤਾ ਹੈ, ਹੁਣ ਜੋ ਤੁਹਾਡੇ ਮਨ ਦੀ ਭਾਵਨਾ ਹੈ ਤੁਸੀਂ ਦੱਸੋ, ਗੁਰੂ ਨਾਨਕ ਸਾਹਿਬ ਦੇ ਘਰ 'ਚੋਂ ਪੂਰੀ ਹੋਵੇਗੀ। ਹੁਣ ਬਾਬਾ ਆਦਮ ਜੀ ਤਾਂ ਆਪਣੀ ਘਰ ਵਾਲੀ ਧਰਮ ਸੁਪਤਨੀ ਦੇ ਨਾਲ ਪੁੱਤਰ ਦੀ ਪ੍ਰਾਪਤੀ ਦੀ ਇੱਛਾ ਰੱਖ ਕੇ ਆਏ ਸੀ, ਪਰ ਉਮਰ ਜ਼ਿਆਦਾ ਹੋਣ ਕਰਕੇ, ਮੂੰਹ ਦੇ ਉੱਤੇ ਦਾੜਾ ਚਿੱਟਾ ਹੋਣ ਕਰਕੇ ਇਹ ਗੱਲ ਸਤਿਗੁਰਾਂ ਦੇ ਭਰੇ ਦਰਬਾਰ ਦੇ ਵਿੱਚ ਕਹੀ ਨਾ ਗਈ, ਕਿਉਂਕਿ ਸੰਗ ਆ ਗਈ ਕਿ ਲੋਕ ਸੁਣ ਕੇ, ਸੰਗਤ ਸੁਣ ਕੇ ਮਖੌਲ ਨਾ ਕਿਤੇ ਕਰੇ, ਚੁੱਪ ਰਹੇ ਤੇ ਇਹੋ ਹੀ ਹੱਥ ਜੋੜ ਕੇ ਕਿਹਾ, ਦਾਤਾ ਜੇ ਤਰੁੱਠੇ ਹੋ ਤੇ ਕਿਰਪਾ ਕਰਕੇ ਚਰਨਾਂ ਨਾਲ ਜੋੜੀ ਰੱਖਿਓ, ਨਾਮ ਦੀ ਬਖਸ਼ਿਸ਼ ਕਰੀ ਰੱਖਿਓ। ਗੁਰਦੇਵ ਮੁਸਕਰਾ ਕੇ ਕਹਿੰਦੇ, ਆਦਮ ਜੀ ਤੁਹਾਡੇ ਮਨ ਦੀ ਭਾਵਨਾ ਕੁਝ ਹੋਰ ਹੈ ਤੇ ਦੱਸੋ। ਸਤਿਗੁਰੂ ਨਹੀਂ, ਸਤਿਗੁਰੂ ਕਹਿੰਦੇ ਕੋਈ ਗੱਲ ਨਹੀਂ, ਸਮਾਂ ਹੈ, ਕੱਲ੍ਹ ਨੂੰ ਆ ਜਾਇਓ। ਦੂਜੇ ਦਿਨ ਵੀ ਆਏ ਤੇ ਚੁੱਪ ਰਹੇ। ਤੀਜੇ ਦਿਨ ਬਾਬਾ ਆਦਮ ਜੀ ਦੀ ਘਰ ਵਾਲੀ ਨਾਲ ਆਉਂਦੀ ਹੈ ਤੇ ਸਤਿਗੁਰਾਂ ਅੱਗੇ ਹੱਥ ਜੋੜ ਕੇ ਕਹਿੰਦੀ, ਦਾਤਾ ਇਹ ਤਾਂ ਸੰਗਤ ਦੇ ਵਿੱਚ ਕਹਿਣੋਂ ਸੰਗਦੇ ਨੇ, ਪਰ ਸਾਡੀ ਇਹ ਭਾਵਨਾ ਸੀ ਪੁੱਤਰ ਦੀ ਪ੍ਰਾਪਤੀ ਦੀ ਇੱਛਾ ਰੱਖ ਕੇ ਅਸੀਂ ਆਏ ਸੀ। ਸਤਿਗੁਰਾਂ ਨੇ ਕਿਰਪਾ ਕੀਤੀ, ਮਹਾਰਾਜ ਨੇ ਨੇਤਰ ਬੰਦ ਕੀਤੇ, ਕੁਝ ਸਮੇਂ ਬਾਅਦ ਖੋਲੇ ਨੇ। ਸਤਿਗੁਰੂ ਕਹਿਣ ਲੱਗੇ, ਆਦਮ ਜੀ ਤੁਹਾਡੇ ਭਾਗਾਂ ਦੇ ਵਿੱਚ ਪੁੱਤਰ ਨਹੀਂ, ਪਰ ਤੁਸੀਂ ਗੁਰੂ ਨਾਨਕ ਸਾਹਿਬ ਜੀ ਦੀ ਸੰਗਤ ਕੀਤੀ ਹੈ, ਗੁਰੂ ਨਾਨਕ ਸਾਹਿਬ ਜੀ ਦੇ ਦਰ ਘਰ ਦੀ ਸੇਵਾ ਕੀਤੀ ਹੈ ਤੇ ਇਹ ਉਹ ਘਰ ਹੈ, ਇੱਕ ਤਿੰਨ ਨੇ ਹੀ ਭੰਨੈ ਘਾਲੇ, ਇੱਥੇ ਜਿਹੜਾ ਵੀ ਭਾਵਨਾ ਲੈ ਕੇ ਆਇਆ, ਜੋ ਸ਼ਰਨ ਆਵੇ ਤੇ ਸਕੰਠ ਲਾਵੇ, ਇੱਥੇ ਜਿੱਦਾਂ ਦੀ ਕਿਸੇ ਨੇ ਭਾਵਨਾ ਰੱਖੀ ਉਹ ਪੂਰੀ ਹੋਈ ਹੈ, ਨਿਰਾਸੰਗ ਆਸ ਪੂਰਨ ਹੈ। ਤੇ ਜੋ ਸਾਡੇ ਭਾਗਾਂ ਦੇ ਵਿੱਚ ਜੋ ਸਾਡੇ ਘਰੇ ਚੌਥਾ ਪੁੱਤਰ ਹੋਣਾ ਸੀ, ਉਹ ਅਸੀਂ ਤੈਨੂੰ ਬਖਸ਼ਦੇ ਹਾਂ, ਤੈਨੂੰ ਉਹ ਦਿੰਦੇ ਹਾਂ, ਤੇ ਯਾਦ ਰੱਖੀ ਉਹ ਬੜੀ ਭਗਤੀ ਵਾਲੀ ਰੂਹ ਹੋਵੇਗੀ, ਨਾਮ ਉਸ ਦਾ ਭਗਤੂ ਰੱਖੀ। ਸਤਿਗੁਰੂ ਬਖਸ਼ਿਸ਼ ਕਰਦੇ ਹਨ। ਪਾਤਸ਼ਾਹ ਕਰੋਤ ਅਗਰਣੀ ਵਹਿ, ਜਿਹੜੇ ਪਿੱਛੇ ਚੱਲਣ ਵਾਲੇ ਸੀ ਉਹਨਾਂ ਨੂੰ ਆਗੂ ਬਣਾ ਦਿੱਤਾ। ਜਿਹੜੇ ਨਿਰਾਸ਼ ਹੋ ਚੁੱਕੇ ਸੀ, ਜਿਨ੍ਹਾਂ ਦੀ ਕਿਤੋਂ ਆਸ ਪੂਰੀ ਨਹੀਂ ਹੁੰਦੀ, ਉਹਨਾਂ ਦੀ ਆਸ ਵੀ ਪੂਰੀ ਹੋ ਜਾਂਦੀ ਹੈ। ਨਿਰਧਨ ਭਇੰ ਧਨਵੰਤ ਹੈ,
ਜਿਹੜੇ ਨਿਰਧਨ ਨੇ, ਕੰਗਾਲ ਨੇ, ਗੁਰਦੇਵ ਨੇ ਉਹਨਾਂ ਨੂੰ ਧਨਵੰਤ ਹੈ, ਰਾਜੇ ਬਣਾ ਦਿੱਤਾ। ਗੁਰੂ ਹਰਿਰਾਇ ਪਾਤਸ਼ਾਹ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਕਾਲਾ ਆਪਣੇ ਦੋ ਭਤੀਜੇ ਲੈ ਕੇ ਆਇਆ। ਉਹਨੇ ਪਹਿਲਾਂ ਉਹਨਾਂ ਨੂੰ ਸਿਖਾ ਦਿੱਤਾ ਸੀ, ਗੁਰਦੇਵ ਦੇ ਸਾਹਮਣੇ ਖਲੋ ਕੇ ਉਹ ਆਪਣੇ ਪੇਟ ਨੂੰ ਵਜਾਉਣ ਲੱਗ ਪਏ। ਮਹਾਰਾਜ ਜੀ ਮੁਸਕਰਾਏ ਅਤੇ ਗੁਰਦੇਵ ਮੁਸਕਰਾ ਕੇ ਕਹਿੰਦੇ, ਕਾਲਿਆ ਇਹ ਕੌਣ ਨੇ ਅਤੇ ਇਹ ਕਹਿਣਾ ਕੀ ਚਾਹੁੰਦੇ ਨੇ? ਅਤੇ ਕਾਲਾ ਕਹਿੰਦਾ, ਮਹਾਰਾਜ ਇਹ ਮੇਰੇ ਭਤੀਜੇ ਨੇ, ਇਹਨਾਂ ਦੇ ਸਿਰ ਦੇ ਉੱਤੇ ਮਾਂ ਪਿਓ ਦਾ ਸਾਇਆ ਨਹੀਂ ਅਤੇ ਇਹ ਕਹਿਣਾ ਚਾਹੁੰਦੇ ਨੇ ਪੇਟ ਵਜਾ ਕੇ ਕਿ ਅਸੀਂ ਭੁੱਖੇ ਹਾਂ। ਅਤੇ ਮੇਰੇ ਸਤਿਗੁਰੂ ਇੰਨੇ ਕਿਰਪਾਲੂ ਮਿਹਰ ਦੇ ਘਰ 'ਚ ਆਏ, ਸਤਿਗੁਰੂ ਕਹਿੰਦੇ, ਕਾਲਿਆ ਜਾ, ਫਿਰ ਇਹ ਪੁਸ਼ਤਾਂ ਭਰ ਇਹ ਰਾਜ ਕਰਨਗੇ। ਅਤੇ ਸੱਚਮੁੱਚ ਸੰਗਤ ਜੀ, ਨਾਭੇ ਅਤੇ ਪਟਿਆਲੇ ਦੇ ਉਹ ਰਾਜੇ ਫਿਰ ਉਹਨਾਂ ਦੀਆਂ ਪੁਸ਼ਤਾਂ ਅੱਗੇ ਰਾਜ ਜਿਨ੍ਹਾਂ ਨੇ ਸਾਂਭਿਆ ਉਹ ਹੋਈਆਂ ਨੇ। ਨਿਰਧਨ ਭਯੰ ਧਨਵੰਤ ਹੈ, ਜਿਹੜੇ ਨਿਰਧਨ ਕੰਗਾਲ ਨੇ ਉਹ ਗੁਰੂ ਦੀ ਸੇਵਾ ਕਰਕੇ ਧਨਵਾਨ ਬਣ ਗਏ। ਨਿਰਧਨ ਭਯੰ ਧਨਵੰਤ ਹੈ, ਰੋਗੀਆਂ ਰੋਗ ਖੰਡਨ ਹੈ। ਕਿਹੜਾ ਰੋਗ ਰਹਿ ਗਿਆ? ਜਿਹੜਾ ਗੁਰੂ ਰਾਮਦਾਸ ਜੀ ਦੀ ਸੰਗਤ ਦੇ ਵਿੱਚ ਪਹੁੰਚ ਕੇ, ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ ਆ ਕੇ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਜਿਨ੍ਹਾਂ ਨੇ ਮਨ ਟਕਾ ਕੇ ਕੀਰਤਨ ਸੁਣਿਆ, ਅਤੇ ਕਿਹੜਾ ਰੋਗ ਉਹਨਾਂ ਦੇ ਸਰੀਰ 'ਤੇ ਫਿਰ ਰਿਹਾ? ਇਤਿਹਾਸ ਸਾਡੇ ਸਾਹਮਣੇ, ਪ੍ਰਤੱਖ ਬਖਸ਼ਿਸ਼ਾਂ ਗੁਰਦੇਵ ਦੀਆਂ ਆਪਾਂ ਨੇਤਰਾਂ ਨਾਲ ਵੀ ਦੇਖਦੇ ਹਾਂ ਨਾ, ਕਿੰਨੀਆਂ ਰੋਜ਼ਾਨਾ ਇੱਥੇ। ਚਲੋ ਠੀਕ ਹੈ, ਜਿਹੜੇ ਦੂਰ ਨੇ, ਇੱਕ ਤਾਂ ਉਹ ਭਾਵਨਾ ਵਾਲੇ ਨੇ ਜਿਹੜੇ ਜਿਨ੍ਹਾਂ ਨੇ ਕੇਵਲ ਸੁਣਿਆ ਹੈ, ਕੁਝ ਪੜ੍ਹਿਆ ਹੈ, ਪਰ ਆਪ ਤਾਂ ਇੱਥੇ ਰਹਿੰਦੇ ਹੋ। ਜਿਹੜੇ ਇੱਥੇ ਰਹਿਣ ਵਾਲੇ ਨੇ ਉਹਨਾਂ ਨੇ ਤਾਂ ਪ੍ਰਤੱਖ ਨੇਤਰਾਂ ਦੇ ਨਾਲ ਵੇਖਿਆ, ਅਤੇ ਗੁਰਖੋ ਸੱਚਮੁੱਚ ਅਸੀਂ ਨੇਤਰਾਂ ਨਾਲ ਪ੍ਰਤੱਖ ਇਹ ਸਤਿਗੁਰਾਂ ਦੀਆਂ ਬਖਸ਼ਿਸ਼ਾਂ ਦੇਖੀਆਂ ਨੇ। ਰੋਗੀਆਂ ਰੋਗ ਖੰਡਨ ਹੈ, ਗੁਰੂ ਰਾਮਦਾਸ ਜੀ ਦੇ ਸਰੋਵਰ ਵਿੱਚ ਇਸ਼ਨਾਨ ਕੀਤਿਆਂ, ਗੁਰੂ ਰਾਮਦਾਸ ਜੀ ਦੇ ਘਰ ਬੈਠ ਕੇ ਬਾਣੀ ਸੁਣਿਆ, ਕੀਰਤਨ ਸੁਣਿਆ, ਕਿਹੜਾ ਐਸਾ ਰੋਗ ਫਿਰ ਸਰੀਰ ਦੇ ਉੱਤੇ ਰਹਿ ਗਿਆ? ਰੋਗੀਆਂ ਰੋਗ ਖੰਡਨ ਹੈ, ਭਗਤਿਆਂ ਭਗਤ ਦਾਨੰਗ ਆਰਾਮ ਨਾਮ ਗੁਣ ਕੀਰਤਨ ਹੈ, ਪਾਰ ਬ੍ਰਹਮ ਪੁਰਖ ਦਾ ਤਾਰੈ ਗੁਰਸੇਵਾ ਕਿੰਗ ਨਾ ਲੱਭਿਆ। ਅਤੇ ਗੁਰਦੇਵ ਕਹਿੰਦੇ, ਪੂਰੇ ਗੁਰੂ ਦੀ ਸੇਵਾ ਕੀਤਿਆਂ ਦਸਖਾਂ ਭਲਾ ਕੀ ਨਹੀਂ ਮਿਲਦਾ? ਸਤਿਗੁਰੂ ਬਖਸ਼ਿਸ਼ ਕਰਦੇ ਨੇ, ਮੁਕਤ ਭੁਗਤ ਜੁਗਤ ਸੱਚ ਪਾਈ ਹੈ। ਸੱਚੇ ਪ੍ਰਭੂ ਦੀ ਸੇਵਾ ਕੀਤਿਆਂ ਮੁਕਤੀ ਦੀ ਜੁਗਤੀ ਅਤੇ ਭੁਗਤ ਤੋਂ ਭਾਵ ਹੈ ਮਨ ਚਾਹੇ ਪਦਾਰਥ ਇੱਥੋਂ ਪ੍ਰਾਪਤ ਹੋ ਜਾਂਦੇ ਨੇ। ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲੱਗੈ। ਜੇ ਤੈਨੂੰ ਚਾਰ ਪਦਾਰਥਾਂ 'ਚੋਂ ਕੋਈ ਵੀ ਚਾਹੀਦਾ ਹੈ ਤਾਂ ਗੁਰਦੇਵ ਕਹਿੰਦੇ ਸੇਵਾ ਦੇ ਵਿੱਚ ਲੱਗ ਜਾ, ਉਹ ਸੱਚੇ ਦੀ ਸੇਵਾ ਦੇ ਵਿੱਚ ਲੱਗੇਗਾ ਅਤੇ ਇਸ ਦੀ ਪ੍ਰਾਪਤੀ ਹੋਵੇਗੀ। ਅੱਗੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਰਬ ਸੁੱਖਾਂ ਕਾ ਦਾਤਾ, ਉਹ ਮਾਲਕ ਉਹ ਪਰਮੇਸ਼ਰ ਸਾਰੇ ਸੁੱਖਾਂ ਦਾ ਦਾਤਾ ਹੈ। ਮਨੁੱਖ ਤਾਂ ਚਾਹੁੰਦਾ ਹੈ ਕਿ ਮੈਨੂੰ ਕਿਤੇ ਹੋਰ ਮੈਂ ਯਤਨ ਕਰਾਂ, ਕੋਈ ਸੁੱਖ ਦੀ ਪ੍ਰਾਪਤੀ ਲਈ ਵਿਦੇਸ਼ ਜਾ ਬੈਠਦੇ ਨੇ ਕਾਰੋਬਾਰ ਕਰਨ ਦੇ ਲਈ, ਕੋਈ ਸੁੱਖ ਦੀ ਪ੍ਰਾਪਤੀ ਵਾਸਤੇ। ਅਤੇ ਕਈ ਕਹਿੰਦੇ ਨੇ, ਜੀ ਕੋਈ ਐਸਾ ਪ੍ਰੋਗਰਾਮ ਦੇਖ ਲਈਏ ਇਹਨਾਂ ਅੱਖਾਂ ਦੇ ਨਾਲ ਕਿ ਸਾਡਾ ਮਨ ਬੜਾ ਦੁਖੀ ਹੈ, ਸੁਖੀ ਹੋ ਜਾਵੇ। ਪਰ ਗੁਰਦੇਵ ਬਖਸ਼ਿਸ਼ ਕਰਦੇ ਨੇ, ਸੁੱਖ ਨਾਹੀਂ ਬਹੁਤੈ ਧਨ ਖਟੈ, ਸੁੱਖ ਨਾਹੀਂ ਪੇਖੈ ਨਿਰਤ ਨਾਟੈ, ਸੁੱਖ ਨਾਹੀਂ ਬਹੁ ਦੇਸ਼ ਕਮਾਏ, ਸਰਬ ਸੁੱਖਾਂ ਹਰ ਹਰ ਗੁਣ ਗਾਏ। ਕਹਿੰਦੇ ਜਿੰਨੇ ਮਰਜ਼ੀ ਯਤਨ ਕਰ ਲੈ, ਨਾਮ ਤੋਂ ਬਿਨਾਂ ਸਦੀਵ ਕਾਲ ਸੁੱਖ ਕਦੇ ਪ੍ਰਾਪਤ ਨਹੀਂ ਹੋਣਾ। ਸਰਬ ਸੁੱਖਾਂ ਕਾ ਦਾਤਾ, ਫਿਰ ਸਾਰੇ ਪਦਾਰਥ ਇੱਛਾ ਪੂਰਕ ਸਰਬ ਸੁੱਖ ਦਾਤਾ ਹਰ। ਜਾ ਕੈ ਵਸ ਹੈ ਕਾਮ ਤੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁੱਖ ਪਾਵੈ ਮੇਰੇ ਮਨਾ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਉਹ ਸਾਰੇ ਸੁੱਖਾਂ ਦਾ ਦਾਤਾ ਹੈ। ਆਪਣੇ ਦਾਸ ਕੋ ਭਗਤ ਦਾਨ ਦੇਵੈ, ਪੂਰਨ ਪੁਰਖ ਵਿਦਾਤਾ। ਜੋ ਪੂਰਨ ਪੁਰਖ ਵਿਦਾਤਾ ਫਲ ਸਵਰੂਪ ਹੈ, ਉਹ ਆਪਣੇ ਦਾਸਾਂ ਨੂੰ ਭਗਤੀ ਦਾ ਦਾਨ ਦਿੰਦੇ ਹਨ। ਭਗਤਿਆਂ ਭਗਤ ਦਾਨੰ, ਕਿਉਂਕਿ ਭਗਤਾਂ ਦੇ ਅੰਦਰ ਹੋਰ ਕੋਈ ਇੱਛਾ ਹੀ ਨਹੀਂ ਆਉਂਦੀ, ਉਹ ਇੱਕੋ ਅਰਦਾਸ ਕਰਦੇ ਨੇ, ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨ ਪ੍ਰੀਤ ਚਰਨ ਕਮਲਾਰੇ। ਉਹ ਇਹੋ ਬੇਨਤੀ ਕਰਦੇ ਨੇ ਕਿ ਇਹ ਸੰਸਾਰ ਦੇ ਵਿੱਚ ਇੱਕ ਨਾਮ ਹੀ ਸਥਿਰ ਹੈ ਅਤੇ ਕਿਰਪਾ ਕਰਕੇ ਸਾਨੂੰ ਭਗਤੀ ਦਾ ਦਾਨ ਦੇਵੋ। ਅਤੇ ਫਿਰ ਸਤਿਗੁਰੂ ਕਿੰਨੇ ਕਿਰਪਾਲੂ ਨੇ, ਵੇਖੋ ਆਰੰਭਤਾ ਹੋਈ ਸੀ ਖੋਜਤ ਤੋਂ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਸੀ ਖੋਜਤ, ਕਿ ਇਸ ਬਾਣੀ ਦੇ ਵਿੱਚੋਂ ਜਿਸ ਤਰ੍ਹਾਂ ਦੇ ਪਦਾਰਥ ਦੀ ਬੰਦਾ ਖੋਜ ਕਰੇਗਾ ਉਹੀ ਪਦਾਰਥ ਉਹਨੂੰ ਮਿਲ ਜਾਵੇਗਾ। ਪਿੱਛੇ ਸਤਿਗੁਰਾਂ ਨੇ ਦੁਨਿਆਵੀ ਪਦਾਰਥਾਂ ਦੀ ਗੱਲ ਵੀ ਕੀਤੀ, ਮੁਕਤੀ ਦੀ ਗੱਲ ਵੀ ਕੀਤੀ, ਫਿਰ ਅੱਗੇ ਸਤਿਗੁਰਾਂ ਨੇ ਸਾਰੇ ਸੁੱਖਾਂ ਦੀ ਗੱਲ ਵੀ ਕੀਤੀ,
फिर सतगुरु बख्शिश करते ने, भगती की गल भी करते ने। जिस तरह की कोई भावना रख के आता है उन्हूं उस तरह की प्राप्ति होंदी है। तो भगत जेड़े ने वह केवल नाम की दात मंगते ने, भगती की दात मंगते हैं, तो सतगुरु कृपा करते ने उन्हां नूं भगती की दात देंदे हन। श्रवणी सुनी है रसना गाई है हिरदा त्याई है सोई। सतगुरां ने इस पंक्ति दे अंदर परमात्मा की प्राप्ति की जुगती दस दिती, क्योंकि भाई गुरदास जी का आपां वो शब्द पढ़िया सी, जोई जोई खोजै तैसे गुरबाणी बिखै सकल पदार्थ है, जोई जोई खोजै सोई सोई निप जावई निप जावई। ते जेड़े जग्यासु कहिंदे ने महाराज सानू परमात्मा की प्राप्ति की जुगती दसो, गुरदेव कहिंदे सुनो फिर श्रवणी सुनीऐ, कन्नां दे नाल उहदा नाम सुनो, उहदी सिफत सुनो, उहदी सलाह सुनो। श्रवणी सुनीऐ अगे बख्शिश करदे ने रसना गाई है, कन्नां द्वारा सुन के ये जुबान द्वारा रसना द्वारा वाहिगुरु वाहिगुरु वाहिगुरु। फिर केड़ी प्राप्ति होवेगी? हिरदै त्याई है सोई। कहिंदे कन्नां नाल जे उहदी सिफत सुन के रसना दे नाल गावेंगा ते फिर वह तेरे हिरदे दे विच वस जावेगा। फिर दिन रात उठदियां बहिंदियां गुरु गुरु जेड़ा हिरदे विच चलदा रहेगा। ये बख्शिश सतगुरां ने कीती। जे प्राप्ति चाहुंदा है पहला कन्नां नाल सुन, क्योंकि गुरदेव ने बख्शिश कीता। जपजी साहब दे अंदर आपां पढ़दे हाँ कि चार पौड़ियां सुनन वालियां ने, इस करके जरूरत है पहला सुनन दी, फिर सुन के मन ते रसना दे नाल जप, फिर हिरदे विच उस नूं ध्या ते उस दी प्राप्ति हिरदे द्वारा हो जावेगी। करण कारण समरथ स्वामी जाते वृथा ना कोई। वो कारणा नूं करन वाला समरथ मालक है, उहदे तों कोई भी वृथा खाली नहीं जांदा। सचमुच गुरमुखो ये सतगुरां दा दाता ऐसा, सतगुरु ऐसे दाते ने कि इत्थे जिहड़ा भी चल के आया है, जिद्दां दा भी जिद्दां दी भी भावना रख के आया है, वह कदे इत्थों खाली नहीं जे गया। झोलियां भर के जांदे ने, क्योंकि सतगुरु बख्शिश करदे हन। करण कारण समरथ स्वामी, कारणा नूं करन वाले तां सतगुरु तुसीं आप हो। जाते वृथा ना कोई, इत्थों कदे भी कोई खाली मुड़ के नहीं जांदा। वड्डा भाग रतन जन्म पाया करो कृपा किरपाला। वड्डे भागां दे नाल ए रतन रूपी मनुखा जन्म दी प्राप्ति हुई है। सचमुच ये बहुत वड्डा कीमती रतन है। ते भगत जी ने तां इत्थों तक कह दिता, याद रखी जे ये रतन हथों निकल गया ते फिर कदे हाथ नहीं आउणा, क्योंकि उन्होंने बख्शिश कीती। मानस जन्म दुलंब है होए ना बारह बार, ज्यों बन फल पाके भोए गरें बहुर ना लागै डार। ये इन्ना कीमती रतन है, बख्शिश करदे हन कि वड्डा भाग रतन जन्म पाया, बड़े वड्डियां भागां दे नाल ये मनुखा जन्म मिलिया है। इस दी जिहड़ी सफलता है वह भाई गुरदास जी ने एक शब्द के अंदर दसी है, चिरंकाल मानस जन्म निर्मोल पाए सफल जन्म गुर चरण शरणक। बहुत लंबे समय बाद ये मनुखा देह की प्राप्ति हुई है, पर हुण इस दी सफलता कहिंदे केवल गुरु की शरण दे विच ही आ के हुंदी है। चिरंकाल मानस जन्म निर्मोल पाए सफल जन्म गुर चरण शरण कै। ते अगे बख्शिश करदे हन, लोचन अमोल गुर दर्श अमोल देखे श्रवण अमोल गुर बचन धरन कै। कहिंदे दी सफलता किद्दां? गुरु की शरण चा के नेत्र उदों सफल हो गए जदों नेत्रां ने आके गुरु ग्रंथ साहिब जी दे दर्शन कीते। नेत्र उदों सफल हो गए जदों आके संगत दे विच बैठ के संगत दे दर्शन करदे ने। ते गुरमुखो किन्ने वड्डे भाग होणगे उहनां दे जिन्हां दे नेत्रां दे विच फिर दर्शन ही कलगीधर दे वस गए ने। भाई कन्हैया जी उहनां नूं तां हरेक जिस्म दे विचों भी गुरु गोबिंद सिंह महाराज जी का रूप नज़र आउंदा है। सिंघां ने शिकायत कीती कलगीधर पातशाह, भाई कन्हैया जी तुरकां नूं पाणी पए पिलाउंदे ने, बुला के पुछो तां सही। गुरदेव हुण जाणदे तां त्रेईकाल दर्शी ने मेरे मालक,
ਪਰ ਗੁਰਦੇਵ ਨੇ ਸਿੰਘਾਂ ਦਾ ਭਰਮ ਦੂਰ ਕਰਨ ਦੇ ਲਈ, ਉਹਨਾਂ ਦੇ ਜੋ ਮਨ 'ਚ ਸ਼ੰਕਾ ਦੂਰ ਕਰਨ ਦੇ ਲਈ ਕੋਲ ਬੁਲਾਇਆ। ਭਾਈ ਘਨੱਈਏ ਨੂੰ ਮੇਰੇ ਪਾਤਸ਼ਾਹ ਨੇ ਕਿਹਾ, ਘਨੱਈਆ ਜੀ, ਸਿੰਘਾਂ ਦੀ ਇਹ ਸ਼ਿਕਾਇਤ ਹੈ, ਤੁਸੀਂ ਤੁਰਕਾਂ ਨੂੰ ਪਾਣੀ ਪਿਲਾਉਂਦੇ ਹੋ। ਅਤੇ ਸੁਣਿਓ ਧਿਆਨ ਨਾਲ, ਭਾਈ ਵੀਰ ਸਿੰਘ ਜੀ ਨੇ ਚਾਰ ਪੰਕਤੀਆਂ ਦੇ ਵਿੱਚ ਬਹੁਤ ਸੁੰਦਰ ਲਿਖਿਆ। ਉਹ ਅੱਗੋਂ ਕਹਿਣ ਲੱਗੇ, ਤੈਨੂੰ ਪਿਆ ਪਿਲਾਵਾਂ ਪਾਣੀ ਸਿਰ ਮੇਰੇ ਦੇ ਸਾਈਂ, ਤੈਨੂੰ ਪਿਆ ਪਿਲਾਵਾਂ ਪਾਣੀ ਸਿਰ ਮੇਰੇ ਦੇ ਸਾਈਂ, ਤੁਰਕ ਅਤੁਰਕ ਨਾ ਕੋਈ ਦਿਸਦਾ, ਤੂੰ ਸਭਨੀ ਦਿਸ ਆਈ। ਭਾਈ ਨੰਦ ਲਾਲ ਜੀ ਵੀ ਬਖਸ਼ਿਸ਼ ਕਰਦੇ ਨਾ, ਰੂਹ ਦਰ ਹਰ ਚਸ਼ਮ ਗੁਰੂ ਗੋਬਿੰਦ ਸਿੰਘ, ਤੈਨੂੰ ਪਿਆ ਪਿਲਾਵਾਂ ਪਾਣੀ ਸਿਰ ਮੇਰੇ ਦੇ ਸਾਈਂ, ਤੁਰਕ ਅਤੁਰਕ ਨਾ ਕੋਈ ਦਿਸਦਾ, ਤੂੰ ਸਭਨੀ ਦਿਸ ਆਈ। ਹੱਸੇ ਗਲ ਲਾਇਆ ਪਿਆਰਾ, ਕਲਗੀਧਰ ਪਾਤਸ਼ਾਹ ਮੁਸਕੁਰਾ ਪਏ। ਹੱਸੇ ਗਲ ਲਾਇਆ ਪਿਆਰਾ, ਡੱਬੀ ਹੱਥ ਫੜਾਈ, ਪਾਣੀ ਨਾਲ ਮਲਮ ਵੀ ਰੱਖੀ, ਲੋੜ ਪਈ ਤੇ ਲਾਈ। ਕਿੰਨੇ ਨੇਤਰ ਸਫਲ ਹੋ ਗਏ ਜਦੋਂ ਆ ਕੇ ਗੁਰੂ ਦੇ ਦਰਸ਼ਨ ਕੀਤੇ। ਸਰਵਨ ਅਮੋਲ ਗੁਰ ਬਚਨ ਧਰਨ ਕੈ, ਗੁਰੂ ਦੇ ਬਚਨ ਕੰਨਾਂ ਦੇ ਨਾਲ ਸੁਣਨ ਦੇ ਨਾਲ ਇਹ ਕੰਨਾਂ ਦੀ ਵੀ ਕੀਮਤ ਪੈ ਗਈ। ਅੱਗੇ ਭਾਈ ਗੁਰਦਾਸ ਜੀ ਬਖਸ਼ਿਸ਼ ਕਰਦੇ ਨੇ, ਨਾਸਕਾ ਅਮੋਲ ਚਰਨਾਰ ਬਿੰਦ ਵਾਸਨਾ ਕਹਿ। ਜਦੋਂ ਆ ਕੇ ਆਪਾਂ ਇੱਥੇ ਝੁਕਦੇ ਹਾਂ ਨਾ, ਅਤੇ ਜਿਹੜੀ ਸੰਗਤ ਦੀ ਚਰਨ ਧੂੜ ਜਦੋਂ ਨਾਸਕਾ ਨੂੰ ਮਿਲਦੀ ਹੈ, ਅਤੇ ਇਹ ਨੱਕ ਦੀ ਵੀ ਕੀਮਤ ਪੈ ਗਈ। ਅਤੇ ਰਸਨਾ ਅਮੋਲ ਗੁਰ ਬਚਨ ਧਰਨ ਕੈ, ਗੁਰੂ ਕਾ ਬਚਨ ਰਸਨਾ ਦੇ ਨਾਲ ਜਦੋਂ ਸਿਮਰਿਆ, ਅਤੇ ਫਿਰ ਸਾ ਰਸਨਾ ਧਨ ਧਨ ਹੈ ਮੇਰੀ ਜਿੰਦੜੀਏ, ਗੁਣ ਗਾਵੈ ਹਰ ਪ੍ਰਭ ਕੇਰੇ ਰਾਮ, ਇਹ ਰਸਨਾ ਦਾ ਵੀ ਮੁੱਲ ਪੈ ਗਿਆ। ਕਿਤੇ ਪਾਤਸ਼ਾਹ ਨੇ ਕਿਹਾ, ਰਸਨਾ ਜਪੈ ਨਾ ਨਾਮ, ਤਿਲ ਤਿਲ ਕਰ ਕੱਟੀਐ। ਜਿਹੜੀ ਰਸਨਾ ਨਾਮ ਨਹੀਂ ਜਪਦੀ, ਉਹ ਤਾਂ ਟੋਟੇ ਟੋਟੇ ਕਰਕੇ ਉਹਨੂੰ ਕੱਢ ਦਿਓ, ਅਤੇ ਜਿਹੜੀ ਰਸਨਾ ਨਾਮ ਜਪਦੀ ਹੈ। ਗੁਰਦੇਵ ਕਹਿਣ ਲੱਗੇ, ਭਾਈ ਗੁਰਦਾਸ ਜੀ ਕਹਿੰਦੇ, ਰਸਨਾ ਅਮੋਲ ਗੁਰ ਬਚਨ ਧਰਨ ਕੈ, ਜਿਹੜੇ ਗੁਰੂ ਦੇ ਬਚਨ ਜਪਦੀ ਹੈ, ਨਾਮ ਜਪਦੀ, ਉਹ ਰਸਨਾ ਧਨਤਾ ਦੇ ਯੋਗ ਹੈ। ਹਸਤ ਅਮੋਲ ਗੁਰਦੇਵ ਸੇਵਕੈ ਸਫਲ, ਜਿਹੜੀਆਂ ਸੰਗਤਾਂ ਸੁਬੇ ਤੋਂ ਸ਼ਾਮ ਤੱਕ ਇਹਨਾਂ ਹੱਥਾਂ ਦੇ ਨਾਲ ਗੁਰੂ ਰਾਮਦਾਸ ਜੀ ਦੇ ਲੰਗਰਾਂ 'ਚ ਖਲੋ ਕੇ ਬਰਤਨਾਂ ਮਾਂਜਣ ਦੀ ਸੇਵਾ ਕਰਦੀਆਂ ਪਈਆਂ ਨੇ, ਜਿਹੜੀਆਂ ਸੰਗਤਾਂ ਆਪਾਂ ਸੁਬੇ ਤੋਂ ਦੇਖ ਰਹੇ ਹਾਂ, ਸੰਗਤਾਂ ਦੇ ਜੋੜੇ ਝਾੜਨ ਦੀਆਂ ਸੇਵਾ ਕਰਦੀਆਂ ਪਈਆਂ ਨੇ, ਜਿਹੜੀਆਂ ਸੰਗਤਾਂ ਸਵੇਰ ਤੋਂ ਝਾੜੂ ਲੈ ਕੇ ਝਾੜੂ ਲਾ ਰਹੀਆਂ ਨੇ, ਉਹਨਾਂ ਦੇ ਇਹ ਹੱਥਾਂ ਦੀ ਮੁੱਲ ਵੀ ਉਹਨਾਂ ਦੇ ਹੱਥਾਂ ਦਾ ਪੈ ਗਿਆ। ਹਸਤ ਅਮੋਲ ਗੁਰਦੇਵ ਸੇਵਕੈ ਸਫਲ, ਚਰਨ ਅਮੋਲ ਪ੍ਰਦਰਸ਼ਨਾ ਕਰਨ ਕੈ, ਉਹਨਾਂ ਦੇ ਚਰਨਾਂ ਦੀ ਪੈਰਾਂ ਦੀ ਕੀਮਤ ਪੈ ਗਈ, ਜਿਹੜੇ ਕਦਮ ਚੱਲ ਕੇ ਗੁਰੂ ਰਾਮਦਾਸ ਜੀ ਦੀ ਸੰਗਤ ਦੇ ਵਿੱਚ ਆ ਗਏ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਵੱਡਾ ਭਾਗ ਰਤਨ ਜਨਮ ਪਾਇਆ, ਬੜੇ ਵੱਡਿਆਂ ਭਾਗਾਂ ਦੇ ਨਾਲ ਇਹ ਮਨੁੱਖਾ ਜਨਮ ਰੂਪੀ ਰਤਨ ਪ੍ਰਾਪਤ ਹੋਇਆ ਹੈ। ਕਰੋ ਕਿਰਪਾ ਕਿਰਪਾਲਾ, ਇਹ ਕਿਰਪਾਲੂ ਸਤਿਗੁਰੂ ਕਿਰਪਾ ਕਰੋ, ਇਹਨੂੰ ਆਪ ਹੀ ਰਹਿਮਤ ਕਰਕੇ ਸਫਲਾ ਬਣਾ ਲਵੋ। ਹਾਂਜੀ, ਸਾਧ ਸੰਗ ਨਾਨਕ ਗੁਣ ਗਾਵੈ, ਸਿਮਰੈ ਸਦਾ ਗੋਪਾਲਾ। ਅਖੀਰਲੀ ਪੰਕਤੀ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਹਨ ਕਿ ਐਸੀ ਮੇਰੇ ਤੇ ਕਿਰਪਾ ਕਰੋ ਕਿਰਪਾਲੂ ਸਤਿਗੁਰੂ ਜੀ, ਸਾਧ ਸੰਗ ਨਾਨਕ ਗੁਣ ਗਾਵੈ, ਮੈਂ ਆਪ ਜੀ ਦੀ ਸੰਗਤ ਦੇ ਵਿੱਚ ਬੈਠ ਕੇ ਆਪ ਜੀ ਦੇ ਗੁਣਾਂ ਨੂੰ ਗਾਵਾਂ। ਸਿਮਰੈ ਸਦਾ ਗੋਪਾਲਾ, ਅਤੇ ਸਦਾ ਹੀ ਆਪ ਜੀ ਦੇ ਨਾਮ ਨੂੰ ਸਿਮਰਦਾ ਰਹਾਂ, ਐਸੀ ਅਵਸਥਾ ਬਣ ਜਾਵੇ। ਸੋ ਇੱਥੋਂ ਤੱਕ ਸਤਿਗੁਰਾਂ ਨੇ ਇਹ ਬਖਸ਼ਿਸ਼ ਕੀਤੀ ਹੈ, ਰਹਿਮਤ ਕੀਤੀ ਹੈ, ਸਤਿਗੁਰੂ ਕਿਰਪਾ ਕਰਨ, ਸਰਵਣ ਕੀਤੀ ਵਿਚਾਰ ਸਾਡੇ ਕਲਯੁਗੀ ਕਠੋਰ ਹਿਰਦਿਆਂ ਦੇ ਅੰਦਰ ਵਸ ਜਾਵੇ, ਜਿਸ ਕਰਕੇ ਲੋਕ ਸੁਖੀ ਪਰਲੋਕ ਸੁਹੇਲੇ ਹੋ ਜਾਵਣ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਇਹ ਬਖਸ਼ਿਸ਼ਾਂ ਕੀਤੀਆਂ ਹਨ। ਆਪ ਸੰਗਤਾਂ ਦਾ ਬਹੁਤ ਧੰਨਵਾਦ, ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ। ਆਓ ਅਖੀਰਲੀਆਂ ਦੋ ਪੰਕਤੀਆਂ ਸਰਵਣ ਕਰੀਏ ਜੀ। ਵੱਡਾ ਭਾਗ ਰਤਨ ਜਨਮ ਪਾਇਆ, ਕਰਹੋ ਕਿਰਪਾ ਕਿਰਪਾਲਾ, ਸਾਧ ਸੰਗ ਨਾਨਕ ਗੁਣ ਗਾਵੈ, ਸਿਮਰੈ ਸਦਾ ਗੋਪਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਸਭ ਥਾਂ ਦਿੱਤੇ।
सभे था नहीं तुझे।